जनमाने पर तक गुरु निस्तारे। साहिब कमाल श्री गुरु गोबिंद सिंह जी महाराज वालों चलाई गई दमदमी टकसाल के बारहवें मुखी सचखंड वासी ज्ञानी गुरबचन सिंह जी वालों दसां पातशाहियां दे पावन स्वरूप धन धन श्री गुरु ग्रंथ साहिब जी की बाणी की संपूर्ण लड़ीवार कथा आरंभ होने जा रही है। दरबार साहिब संत ज्ञानी हरनाम सिंह जी खालसा पिंडरांवाले मुखी दमदमी टकसाल जथा पिंडरां महिता अमृतसर। बात अनूप दूनी है फिर बोलिया शराब करनी वहां कहते रेसीडेंसी में सिंदूरी पोटली या हरे रंग की पोटली शराब छिड़ने वो रंग की शराब बन जाती है तुम्हें कही पोटली है सिक्की है बनी कही चाड़ी है तो सुन के कृष्ण साहब जी उत्तर देंगे हम ऊप जो बात अनूप बनी है योगा व्यास की बात योगियों के पासों पुछी है योगा आनंद वास्ते दसवें द्वार कराण चढ़ाउण दी यही उपमा तो रद बनी यही सिंदूरी बननी चाहिए हुई है योगी तिरकती जरा ध्यान करना है पवन प्याला साजे पवन जो श्वास है प्राणायाम करना है प्राण अपान वायु में रोकना है यही प्याला सजाना किता प्राणायाम जरा किता है तीन पवन मह एक योगी योगी पवन कोई एक अद्धा ही है जो योगी है परमेश्वर जरा जुड़िया होया है पवन है राजा योगी तो बिना दसो सारे कंगाल है कि कौन राजा हो सकता है वह योगी आज आ गया है दुनिया के अंदर कहो तो कौन रजिया है वो योगानंद तो बगैर सारे लोग तृष्णा करके भुखे होंगे हम ऐसे ज्ञान प्रगटिया पुरुषोत्तम द्वार का ज्ञान प्रगट होया है योगी पुरुषा चो उत्तम जो ब्रह्म ईश्वर है वह महाराज साहब उस प्रमाण जी ने आए दसवें द्वार जिनी जोत का सारी दुनिया च प्रकाश है वो दसवें द्वार से ज्ञान प्रगट होया सानू चेतन की नाथ कबीर रंग रास्ता मैं तो योगानंद रंग च रखा हुआ हाँ और दुनिया सब भरम भुला दुनिया तो सारी शराबा पी के भरम की भुले मन राम रसायन माता जो राम रसा का एन घर है उस मस्त हो रहा तू कि गल् सुना सन शराबा कद करके कहने हदबाजे खुलते हैं कि ना तू भुल चुकया है सुन के योगी ने योगानंद की प्राप्ति करके कबीर साहब तो मत लैके शराब पीनी छी तो योगानंद ग्रहण किया इस प्रकार साहब सिंह जी निहाल हो इसे प्रकार होर सुनो प्रकरण एक सुन हो रे पंडिया एक पंडित विद्वान आया वरंती अपने आप न कहा तो कहता कबीर मैंने ब्रह्म की बाब दस तो कबीर जी कहें अचरज एक ये पंडिया सुन कहते अश्चर्य रूप है अश्चर्य रूप कैसा जरा सारिया का प्रकाशक है तो अपने आप तो स्वयं प्रकाश रूप है अच्छे फिर कैसा अश्चर्य रूप है जरा सारिया का आधार है तो आप मेरा आधार रूप है ऐसा है फिर कैसा एक है एक मेरे रुचि ब्रह्म है उसको रायत रूप है सबके विशेषण अब कुछ कहने ना जाए ऐसा विद्वाना स्वरूप है ब्रह्म का अब कुछ कुछ मात्र भी इस स्वरूप के निर्णय तो बगैर होर कोई भेद बात करके या कोई माया खबर किसी प्रकार का कहना नहीं बनता उस ब्रह्म साजन देवत्या आपकी भगती च मोह लिया है नर मनुखा मोह लिया है गंधर्वक सारे भगती च मोहित कर ले हैं पवन मेख लीला भगती रूप मेख लीला का सन मेख लाती है सब खिचे गए भाव भगती राजा राम अनहद कुंडरी बाजा मैनू किवें प्रगट होवे तां कहिंदे ने राजा जो प्रकाश रूप है राम जो रमिया होया है अनहद जो एक रस है ओदी चेतन सत्ता रूपी कुंडरी जे तेरे अंदर वजिया वे सख्यात हो जावे लाती दोस्त नाग लिव लागे गुरु महाराज साहब ब्रह्म सेतु ब्रह्म जी कृपा दृष्टि कीती है उन्हां दी गुरु साहब दे नाल शब्द च लिव लग जांदी है जिन्हां दी गुरु शब्द च लिव लगदी है उन्होंने सिख्याता हो जाती है रहाओ पाठी गगन सुनिया अर कुनिया बनाई गई शराब कढ़ने ब्रह्मानंद रूपी शराब कढ़ने कहते पाठी गगन गगन चिड़ा आकाश जो ब्रह्म है चेतन की आकाश की न्याय व्यापक है जोड़ा यही पाठी की भावना करनी है पाठी गगन सुनिया
ਹਰ ਤੂੰ ਸੰਗਣਾ ਹੈ ਨਾ ਤਹੀ ਕਾਮ ਕ੍ਰੋਧ ਲੋਭ ਮੋਹ ਕਾਲਾ ਸੀ ਸ਼ਬਦਾਂ ਤੋਂ ਇੱਕ ਸੱਜੀ ਨਾਲੀ ਸਮਝਦਾ ਅਤੇ ਚੰਗੀਆਂ ਜਿਹਾ ਚੁਗਣਾ ਪਰਮੇਸ਼ੁਰ ਦੇ ਗੁਣਾਂ ਨੂੰ ਸਭ ਸੰਤੋਖ ਦਿਆ ਧਰਮ ਜੀ ਨੂੰ ਸਜਾਤੀ ਬੱਤੀ ਦਾ ਪ੍ਰਵਾਹ ਪਾਉਣਾ ਬਜਾਤੀ ਉੱਤੇ ਸਤਿਕਾਰ ਕਰਨਾ ਇਹ ਦੋ ਫਾੜੀਆਂ ਹਨ ਔਗੁਣਾਂ ਵੱਲੋਂ ਸੰਗਣਾ ਅਤੇ ਪਰਮੇਸ਼ੁਰ ਦੀ ਪ੍ਰਾਪਤੀ ਵਾਲੇ ਗੁਣਾਂ ਨੂੰ ਚੁੰਘਣਾ ਪ੍ਰਾਪਤ ਕਰਨਾ ਜਿਹੜਾ ਚੁਣਨਾ ਹੈ ਇਹ ਫਾਕੜਾ ਹਨ ਦੋ ਇਸ ਬ੍ਰਹਮਣ ਨੂੰ ਸ਼ਰਾਬ ਦੇ ਕੱਢਣ ਵਾਸਤੇ ਔਗੁਣਾਂ ਦਾ ਤਿਆਗ ਅਤੇ ਗੁਣਾਂ ਦਾ ਧਾਰਨਾ ਜਿਹੜਾ ਹਿਰਦਾ ਕਰਨਾ ਨਾ ਈਰਖਾ ਤੋਂ ਰਹਿਤ ਕਰਨਾ ਵਿਕਾਰਾਂ ਤੋਂ ਰਹਿਤ ਕਰਨਾ ਅਤੇ ਸੰਕਲਪਾਂ ਤੋਂ ਰਹਿਤ ਕਰਨਾ ਤ੍ਰਿਸ਼ਨਾ ਤੋਂ ਰਹਿਤ ਕਰਨਾ ਜਿਹੜਾ ਹਿਰਦਾ ਹੈ ਇਹ ਸ਼ੁੱਧ ਚਿੱਤ ਜਿਹੜਾ ਕਰਨਾ ਇਹ ਸੇਣੇ ਵਰਗਾ ਘੜਾ ਹੈ ਸ਼ੁੱਧ ਚਿੱਤ ਜਿਹੜਾ ਬਣਾਉਣਾ ਇਹ ਕਲਸ਼ ਘੜਾ ਹੈ ਇਸ ਘੜੇ ਦੇ ਵਿੱਚ ਇੱਕ ਉਸ ਬ੍ਰਹਮਾਨੰਦ ਰੂਪ ਇਸ ਸ਼ਰਾਬ ਨੂੰ ਪਾਇਆ ਹੈ ਧਾਰ ਕੇ ਅੰਦਰ ਧਾਰ ਜਿਹੜੀ ਹੈ ਬ੍ਰਹਮਾਕਾਰ ਬਿਰਤੀ ਹੋਣੀ ਜਿਹੜੀ ਹਰ ਵਕਤ ਬ੍ਰਹਮਾਕਾਰ ਬਿਰਤੀ ਬਣੀ ਰਹਿਣੀ ਸੰਸਾਰਾਕਾਰ ਨਾ ਹੋਣੀ ਇਹ ਬ੍ਰਹਮਾਨੰਦ ਦੀ ਧਾਰ ਅਤਿਅੰਤ ਚੁਣਦੀ ਹੈ ਨਿਰਮਲ ਇਹ ਕਿ ਮਾਇਆ ਦੀ ਮੈਂ ਨਹੀਂ ਔਰ ਸਭ ਜਨ ਦੁੱਖ ਨੂੰ ਮਾਇਆ ਦੀ ਇੱਛਾ ਰੂਪੀ ਮੈਂ ਨਹੀਂ ਹੈ ਕਿਸੇ ਪ੍ਰਕਾਰ ਦੀ ਮੈਂ ਨਹੀਂ ਹੈ ਅਤਿਅੰਤ ਨਿਰਮਲ ਹੈ ਮੈਲ ਨਹੀਂ ਮਾਇਆ ਦੀ ਇੱਛਾ ਰੂਪ ਰਾਸੀ ਪਾਂਸੀ ਸ਼ਾਂਤੀ ਰੂਪ ਗੁਣਾ ਰੂਪ ਮੈਲ ਨਹੀਂ ਹੈ ਰਸ ਜਿਹੜੇ ਦੁਨੀਆਂ ਦੇ ਵਿਸ਼ੇ ਰਸ ਹੈ ਕਾਮ ਰਸ ਹੈ ਭੋਗ ਰਸ ਆਦਿਕ ਹਨ ਤੇ ਯੋਗਾਨੰਦ ਰਸ ਆਦਿਕ ਹਨ ਪਦਾਰਥਾਂ ਦੇ 36 ਪ੍ਰਕਾਰ ਦੇ ਰਸ ਹਨ ਉਹਨਾਂ ਸਾਰਿਆਂ ਰਸਾਂ 'ਚ ਇਹੋ ਜਿਹਾ ਰਸ ਨਹੀਂ ਹੈ ਜਿਹੜਾ ਇਹ ਮਹਾਰਾਜ ਸਾਹਿਬ ਜੀ ਪ੍ਰੀਤ ਰੂਪੀ ਰਸਨਾ 'ਚ ਰਸ ਹੋਇਆ ਹੈ ਜਿਹਨਾਂ ਦੀ ਪ੍ਰੀਤ ਰੂਪੀ ਰਸਨਾ ਹੈ ਰਸਾਂ ਵਿੱਚੋਂ ਨਿਰਸ ਹੋ ਗਿਆ ਉਹ ਐਸਾ ਬ੍ਰਹਮਾਨੰਦ ਰਸ ਉਹਨਾਂ ਦੇ ਹਿਰਦੇ ਵਿੱਚ ਘਰੇ ਵਿੱਚ ਆਇਆ ਹੈ ਏਕ ਦੇ ਬਾਤ ਅਨੂਪ ਬੰਨੀ ਹੈ ਬੰਨੀ ਕਿਹੜੀ ਚਾਰੀ ਹੈ ਕਹਿੰਦੇ ਏਕਤਾ ਵਾਲੀ ਜਿਹੜੀ ਬਾਤ ਹੈ ਜੀਵ ਇਸ ਦੀ ਏਕਤਾ ਵਾਲੀ ਇਹ ਮਤਲਬ ਇਹ ਸੰਧੂਰੀ ਬੰਨੀ ਚਾਰੀ ਹੋਈ ਹੈ ਪਵਨ ਪਿਆਲਾ ਸਾਜੋ ਰੰਗ ਦੀ ਪਾ ਕੇ ਸ਼ਰਾਬ ਕਰਨ ਵਾਲੇ ਵਿੱਚ ਭੱਠੀ ਦੇ ਸਿਰ ਸਿਰ ਦਿੰਦੇ ਹਨ ਜਿਸ ਪ੍ਰਕਾਰ ਰੰਗ ਚਾਹ ਨੂੰ ਆ ਕੇ ਇਹ ਏਕਤਾ ਵਾਲੀ ਜਿਹੜੀ ਬਾਤ ਹੈ ਇਹ ਮਤਲਬ ਇਹ ਸੋਹਣੀ ਬੰਨੀ ਚਾਰੀ ਹੋਈ ਪ੍ਰਿਆ ਪਾਜੀ ਪਵਨ ਪਿਆਲਾ ਸਾਜੋ ਪਵਨ ਸਵਾਸ ਸਵਾਸ ਜਿਹੜਾ ਵਾਹਿਗੁਰੂ ਦਾ ਭਜਨ ਕਰਨਾ ਮਨ ਨੂੰ ਜਿਹੜਾ ਪਵਿੱਤਰ ਕਰਨਾ ਭਜਨ ਨਾਲ ਇਹੋ ਹੀ ਪਿਆਲਾ ਸਜਾਇਆ ਹੈ ਬਣਾਇਆ ਹੈ ਦੋਵੇਂ ਚ ਕੋਈ ਅਦੈਤ ਰੂਪ ਪਰਮੇਸ਼ੁਰ ਹੈ ਉਹਦੇ ਵੀ ਜਿਹੜੇ ਗੁੜੇ ਹੋਏ ਹੈ ਉਹ ਅਦੈਤਵਾਦੀ ਬ੍ਰਹਮ ਗਿਆਨੀ ਜੋਗੀ ਹਨ ਉਹਨਾਂ ਤੋਂ ਬਿਨਾਂ ਕੌਣ ਤ੍ਰਿਪਤ ਹੈ ਆਤਮ ਤ੍ਰਿਪਤੀ ਬਿਨਾਂ ਸਾਰੇ ਭੁੱਖਾ ਹੀ ਸੰਸਾਰ ਕਰਿਆ ਫਿਰਦਾ ਹੈ ਐਸੇ ਗਿਆਨ ਪ੍ਰਗਟਿਆ ਐਸੇ ਗਿਆਨ ਜਿਨ੍ਹਾਂ ਦੇ ਅੰਦਰ ਪ੍ਰਗਟ ਹੋਇਆ ਉਹ ਪੁਰਖ ਉੱਤਮ ਪੁਰਸ਼ਾਂ ਦੇ ਉੱਤਮ ਈਸ਼ਵਰ ਦਾ ਰੂਪ ਹੋ ਗਏ ਹੈ ਬ੍ਰਹਮ ਦਾ ਸਰੂਪ ਹੋ ਗਏ ਹਨ ਕਬੀਰ ਰੰਗ ਰਾਤਾ ਮੈਂ ਤਾਂ ਉਸ ਬ੍ਰਹਮ ਸਰੂਪ ਦੇ ਰੰਗ ਚ ਭਾਈ ਬੁਲਿਆ ਹੋਇਆ ਹਾਂ ਔਰ ਗੁਣੀ ਸਭ ਧਰਮ ਕੁਲ ਹੋਰ ਸਾਰੀ ਦੁਨੀਆਂ ਦਾ ਭਾਈ ਧਰਮ ਚ ਘੁੰਮਣ ਚ ਆ ਰਹੀ ਹੈ ਮਨ ਰਾਮ ਰਸਾਇਣ ਕਹਿੰਦੇ ਉਹ ਰਾਮ ਜੋ ਰਸਾਂ ਦਾ ਆਉਣ ਘਰ ਹੈ ਉਸ ਵਿੱਚ ਮਸਤ ਹੋ ਗਿਆ ਤੁਸੀਂ ਵੀ ਭਾਈ ਮਸਤ ਹੋ ਫਿਰ ਸਾਨੂੰ ਵੀ ਉਸ ਦਾ ਆਨੰਦ ਪ੍ਰਾਪਤ ਹੋਵੇਗਾ ਤੇ ਆਨੰਦ ਨੂੰ ਪਾ ਕੇ ਬ੍ਰਹਮਾਨੰਦ ਨੂੰ ਪਾ ਕੇ ਲੀਨ ਹੋਵੋਗੇ ਸਦਾ ਤ੍ਰਿਪਤ ਹੋਵੋਗੇ ਇਹਨਾਂ ਸ਼ਬਦ ਕਰਕੇ ਸਰੀਰ ਥੱਕ ਗਿਆ ਆਪ ਕਿਰਪਾ ਕਰਕੇ ਖਿਮਾ ਕਰਨੀ ਗਿਆਨੀ ਵੀਰ ਸਿੰਘ ਜੀ ਆਏ ਹੋਏ ਹੈ ਇਹ ਸੁਣਾਓ ਕਿਤੇ ਜਿੰਨਾ ਜਿਹੜਾ ਮੱਝ ਨਹੀਂ ਆਉਂਦਾ ਉਹਨਾਂ ਤੋਂ ਸੁਣਾਓ ਬਚਨ ਵਾਲੇ ਬੀਕਾ ਖਾਲਸਾ ਐਸੇ ਗਿਆਨ ਪ੍ਰਗਟਿਆ ਪੁਰਸ਼ੋਤਮ ਕਹੋ ਕਬੀਰ ਰੰਗ ਰਾਤਾ ਔਰ ਦੁਨੀ ਸਭ ਧਰਮ ਪੁਲਾਨੀ ਮਨ ਰਾਮ ਰਸਾਇਣ ਮਾਤਾ ਵਾਹਿਗੁਰੂ ਕਾ ਖਾਲਸਾ ਸ੍ਰੀ ਰਾਜ ਬਾਣੀ ਭਗਤ ਦੇਵੀ ਜੀ ਕੀ ਪੈਰਿਆ ਤੈ ਧਰ ਜਾਵਣਾ ਇੱਕ ਇਹ ਓਂਕਾਰ ਸਤਿਗੁਰ ਪ੍ਰਸਾਦ ਰੀਨਰ ਗਰਭ ਕੁੰਡਲ ਜਗ ਆਸਤੇ ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ ਸਤਿਗੁਰੂ ਮਹਾਰਾਜ ਸਾਹਿਬ ਭਾਈ ਭਗਤ ਦੇਵੀ ਜੀ ਦੀ ਬਾਣੀ ਉਚਾਰਨ ਕਰਾਉਂਦੇ ਹਨ ਦੇਵੀ ਭਗਤ ਜੀ ਡਿਊਟੀ ਦੇ ਵਿੱਚ ਹੋਏ ਹਨ ਗੰਗਾ ਦੇ ਕਿਨਾਰੇ ਪਰਮੇਸ਼ਰ ਦੇ ਸਿਮਰਨ ਵਿੱਚ ਲੀਨ ਰਹਿੰਦੇ ਸਨ ਇਹਨਾਂ ਦੀ ਸ਼ਾਦੀ ਹੋਈ ਹੋਈ ਸੀ ਅਤੇ ਪਰਮੇਸ਼ਰ ਦੇ ਸਿਮਰਨ ਦੇ ਪ੍ਰਣ ਰਿਹਾ ਕਰਦੇ ਸਨ ਵਿਦਵਾਨ ਬੜੇ ਪੰਡਿਤ ਅਤੇ ਰਾਜਾ ਇਹਨਾਂ ਦੀ ਕਥਾ ਨੂੰ ਸੁਣ ਕੇ ਮੋਹਿਤ ਹੁੰਦਾ ਸੀ ਪਰ ਇਹਨਾਂ ਦਾ ਚਿੱਤ ਇੰਨਾ ਵਿਰਾਗ ਵਿੱਚ ਸੀ ਪਰਮੇਸ਼ੁਰ ਦੇ ਰੱਬ ਨੂੰ ਵੀ ਜੁੜੇ ਰਹਿੰਦੇ ਸਨ ਇੱਕ ਵਾਰੀ ਦੀ ਗੱਲ ਹੈ ਇਸੇ ਪ੍ਰਕਾਰ
ਰਾਜ ਵਿਹਾਰ ਵਿੱਚ ਜਾਣ ਤੋਂ ਹਟ ਕੇ ਪ੍ਰਭੂ ਸ਼੍ਰੀ ਦੇ ਸਿਮਨ ਕੇ ਨਾਲ ਚਿੱਤ ਜੁੜ ਗਿਆ। ਯੋਗਾ ਅਭਿਆਸ ਦੇ ਬਲ ਦੇ ਨਾਲ ਪ੍ਰਾਣ ਨੂੰ ਟਿਕਾ ਕੇ ਮਹਾਰਾਜ ਸਾਹਿਬ ਦਾ ਚਿੰਤਨ ਕਰਿਆ ਕਰੇ। ਇੱਕ ਵਾਰੀ ਤ੍ਰਿਲੋਚਨ ਇਸ ਦੂਣੀ ਭਗਤ ਦੇ ਅੰਦਰ ਬਹੁਤ ਪਿਆਰ ਮਹਾਰਾਜ ਸਾਹਿਬ ਦਾ ਲੱਗ ਗਿਆ। ਕਿਸੇ ਨਾਲ ਬੋਲਣ, ਕਿਸੇ ਨਾਲ ਗੱਲ ਨਾ ਕਰਨ, ਸਾਰਾ ਦਿਨ ਬਣ ਵਿੱਚ ਬੈਠੇ ਭਜਨ 'ਚ ਗੁਜ਼ਾਰਿਆ ਕਰਨ। ਜਦੋਂ ਘਰ 'ਚ ਆਇਆ ਕਰਨ, ਉਸ ਵੇਲੇ ਕਿਹਾ ਕਿਉਂ ਟਾਲ ਮਟੋਲਾ ਕਰ ਲਿਆ ਕਰ, ਰਾਜ ਦੁਆਰੇ ਕਥਾ ਕਰ ਲੈਂਦੇ ਹਾਂ। ਜਦੋਂ ਕਥਾ ਭੋਗ ਦਾ ਭੋਗ ਪਵੇਗਾ, ਉਸ ਵਕਤ ਤੋਂ ਰਾਜਾ ਕੁਛ ਦੇਵੇਗਾ ਅਤੇ ਤੁਹਾਡੇ ਘਰ ਲਿਆ ਕੇ ਦੇ ਦਿਆਂਗਾ ਵਰਤਣ ਵਾਸਤੇ। ਇਸ ਪ੍ਰਕਾਰ ਸਮਾਂ ਟਾਲ ਮਟੋਲਾ ਕਰਕੇ ਮਹਾਰਾਜ ਭਜਨ 'ਚ ਜੁੜਿਆ ਰਿਹਾ ਕਰੇ। ਇਉਂ ਵੱਡਾ ਸੰਗ ਵਰਗਾ ਹੋਏ, ਇੱਕ ਮਨ ਅਲੱਗ ਤਿਆਰੇ। ਇਹ ਬੜਾ ਸੰਗ ਵਰਗਾ ਸੀ, ਘਰ 'ਚ ਸਭ ਵਸਤੂ ਮੰਗੀਆਂ ਨੇ, ਘਰ 'ਚ ਸਾਰੀਆਂ ਚੀਜ਼ਾਂ ਦੀ ਲੋੜ ਸੀ, ਗਰੀਬੀ ਸੀ, ਕੋਈ ਚੀਜ਼ ਘਰ 'ਚ ਨਹੀਂ ਸੀ ਕਿਸੇ ਤੋਂ ਮੰਗ ਕੇ ਲਿਆਉਂਦੇ। ਪਰਮੇਸ਼ੁਰ ਤੋਂ ਬਿਨਾਂ ਹੋਰ ਰਾਧਨ ਤੋਂ ਕਿਸੇ ਖਿਆਲ 'ਚ ਨਹੀਂ ਜੁੜੇ ਹੋਏ। ਕਿਉਂ ਦੇਣੀ ਭਗਤ ਜੀ ਨੂੰ ਜਦੋਂ ਸਮਾਂ ਗੁਜ਼ਰ ਗਿਆ, ਉਹਨਾਂ ਦੇ ਘਰ ਵਿੱਚ ਪੁੱਤਰ ਪੈਦਾ ਹੋਇਆ। ਘਰ ਵਿੱਚ ਸੇਰ ਨਹੀਂ, ਮਿੱਠਾ ਨਹੀਂ, ਘਿਓ ਨਹੀਂ, ਅਤਿਅੰਤ ਤਕਲੀਫ ਸੀ ਉਸ ਵਕਤ। ਉਸ ਵਕਤ ਭਗਤ ਜੀ ਫੇਰ ਵੀ ਇਹੋ ਜਿਹੇ ਗਰੀਬੀ ਦੇ ਸਮੇਂ ਦੀ ਪਰਵਾਹ ਨਹੀਂ ਕੀਤੀ, ਬੰਚ ਜਾ ਕੇ ਮਹਾਰਾਜ ਸਾਹਿਬ ਦੇ ਸਿਮਰਨ ਵਿੱਚ ਜੁੜ ਗਏ। ਜਦੋਂ ਸਿਮਰਨ ਵਿੱਚ ਜੁੜੇ ਭਗਤ ਜੀ, ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਭਗਤ ਦਾ ਬਚਨ ਪੂਰਾ ਕਰਨ ਵਾਸਤੇ ਰਾਜੇ ਦਾ ਰੂਪ ਧਾਰ ਲਿਆ। ਰਾਜੇ ਦਾ ਰੂਪ ਧਾਰ ਕਰਕੇ ਕਹਿਣ ਲੱਗੇ ਇਹਨਾਂ ਦੇ ਘਰ ਵਿੱਚ ਜਾ ਕੇ ਕਿ ਇਹ ਅਜੇ ਕਥਾ ਦਾ ਮੱਧ ਹੋਇਆ ਹੈ, ਭਗਤ ਜੋ ਕਥਾ ਪੂਰੀ ਕਰੇਗਾ ਉਦੋਂ ਬੇਅੰਤ ਹੋਰ ਮਾਇਆ ਦੇਵਾਂਗੇ। ਅਣਗਿਣਤ ਖਰਚੀ ਘਿਓ ਦੇ ਕੁੱਤੇ ਅਤੇ ਖੰਡ ਦੀਆਂ ਬੋਰੀਆਂ, ਇਸ ਅਨਾਜ ਬਹੁਤ ਸਾਰਿਆਂ ਨੇ ਉਹਦੇ ਘਰ 'ਚ ਦੇ ਗਏ, ਜੋ ਘਰ 'ਚ ਰੱਖਣ ਨੂੰ ਥਾਂ ਨਾ ਰਿਹਾ। ਇਹਨਾਂ ਜਦੋਂ ਦੇ ਦਿੱਤਾ, ਮਾਲੋ ਮਾਲ ਕਰ ਦਿੱਤਾ ਘਰ ਵਿੱਚ, ਸਭ ਚੀਜ਼ਾਂ ਜਿਹੜੀਆਂ ਉਹ ਅਖੁੱਤ ਹੋ ਗਈਆਂ, ਮੁੱਕਣ ਤੋਂ ਰਹਿਤ ਹੋ ਕੇ ਨੌ ਨਿਧੀਆਂ 18 ਸਿੱਧੀਆਂ ਵਰਤੀਆਂ। ਉਸ ਵਕਤ ਭਗਤ ਦੇ ਪਾਸ ਗਏ, ਭਗਤ ਦੀ ਲਿਵ ਲਾਈ ਬੈਠੇ, ਲਿਵ ਲਗਾਈ 'ਚ ਮਹਾਰਾਜ ਸਾਹਿਬ ਦੇ ਚਰਨ ਪਕੜੇ ਹੋਏ ਹੈ ਅਤੇ ਭਗਤ ਜੀ ਦਾ ਸਮਾਧ ਜੁੜੀ ਹੋਈ ਹੈ। ਉਸ ਵੇਲੇ ਮਹਾਰਾਜ ਜਾ ਕੇ ਕੋਲੇ ਖੜ ਗਏ ਉਸਦੇ, ਜਾਂ ਕੋਲੇ ਖੜ ਕੇ ਬੇਣੀ ਜੀ ਨੂੰ ਕੋਈ ਪਤਾ ਨਹੀਂ, ਮਹਾਰਾਜ ਸਾਹਿਬ ਆ ਕੇ ਸਰਗੋਂ ਸਿੰਘ ਧਾਰ ਕੇ ਮੇਰੇ ਪਾਸ ਖੜੋਤੀ ਹੈ। ਫਿਰ ਮਹਾਰਾਜ ਸਾਹਿਬ ਜੀ ਨੇ ਇਹਦੇ ਅੰਦਰ ਜਿਹੜਾ ਸਰੂਪ ਦਾ ਧਿਆਨ ਸੀ ਉਹ ਖਿੱਚ ਲਿਆ। ਜਦੋਂ ਗੁਪਤ ਕਰ ਲਿਆ ਅੰਤਰ ਧਿਆਨ, ਤੋਂ ਬੇਹਲ ਹੋ ਕੇ ਅੱਖਾਂ ਖੋਲੀਆਂ। ਜਦੋਂ ਅੱਖਾਂ ਖੋਲੀਆਂ, ਸਾਹਮਣੇ ਮਹਾਰਾਜ ਸਾਹਿਬ ਖੜੇ ਵੇਖੇ, ਵੇਖ ਕਰਕੇ ਮਹਾਰਾਜ ਸਾਹਿਬ ਦੇ ਚਰਨੀ ਪਏ, ਮਰਨ ਕੰਠ ਨਾਲ ਲਾਇਆ ਦੇਣੀ ਭਗਤ ਨੂੰ, ਫਿਰ ਸਾਰੇ ਪੱਤੇ ਪੱਤੇ ਵਿੱਚੋਂ ਭਗਵਾਨ ਦਾ ਸਰੂਪ ਦੇਖਿਆ। ਵੇਖ ਕੇ ਨਿਹਾਲ ਹੋਇਆ ਕਿ ਬਿਰਸ਼ ਦੇ ਵਿੱਚ ਵੀ ਇਹ ਸਾਰੇ ਬਿਰਸ਼ਾਂ ਦੇ ਅੰਦਰ ਵੀ ਉਹ ਪਰਮੇਸ਼ੁਰ ਦਾ ਸਰੂਪ ਪ੍ਰਕਾਸ਼ ਰਿਹਾ, ਕਿ ਉਹ ਸਰਗੋਂ ਸਿੰਘ ਦੇ ਦਰਸ਼ਨ ਪਾਏ। ਭਗਤ ਬੇਣੀ ਨੂੰ ਦੇਣੀ ਕੋ ਗੁਰਕੀ ਉਹ ਪ੍ਰਕਾਸ਼, ਰੇਮਨ ਤੂੰ ਕੀ ਹੋ ਦਾਸ। ਇਸ ਤਰ੍ਹਾਂ ਭਗਤ ਬੇਣੀ ਨੇ ਮਹਾਰਾਜ ਨੇ ਆਪਦੇ ਸਰੂਪ ਦਾ ਪ੍ਰਕਾਸ਼ ਕੀਤਾ ਸੀ। ਉਹ ਭਗਤ ਬੇਣੀ ਜੀ ਰਾਜ ਦੇ ਵਿੱਚ ਸਰੀਰ ਦੀਆਂ ਜਿਹੜੀਆਂ ਅਵਸਥਾ ਹੈ ਛੋ ਬਣਾ ਰਹੇ, ਇੱਕ ਗਰਭ ਵੀ ਬਣਾ ਰਹੇ ਹੈ, ਇੱਕ ਬਾਲਕ ਅਵਸਥਾ ਵੀ ਬਣਾ ਰਹੇ ਹਨ, ਅਤੇ ਦੂਸਰੀ ਕਿਸ਼ੋਰ ਅਵਸਥਾ ਬਣਾ ਰਹੇ ਹੈ, ਤੀਜੀ ਗਿਆਨੀ ਵੀ ਬਣਾ ਰਹੇ ਹੈ, ਚੌਥੀ ਧਰਦੀ ਗਿਆਨੀ ਵੀ ਬਣਾ ਰਹੇ ਹੈ, ਅਤੇ ਪੰਜਵੀਂ ਬਿਰਧ ਅਵਸਥਾ ਬਣਾ ਰਹੇ ਹੈ, ਛੇਵੀਂ ਮ੍ਰਿਤੂ ਦਾ ਸਮਾਂ ਬਣਾ ਰਹੇ ਹਨ। ਇਸ ਪ੍ਰਕਾਰ ਇਹ ਛੇ ਅਵਸਥਾ ਬਣਾ ਕਰਕੇ ਭਗਤ ਜੀ ਪਹਿਰੇ ਬਣਾ ਰਹੇ ਹੈ, ਜਿਵੇਂ ਪਹਿਰੇ ਹੁੰਦੇ ਆ ਰਾਤ ਦੇ, ਇਹ ਉਮਰ ਦੇ ਹਿੱਸੇ ਬਣਾ ਰਹੇ ਹੈ। ਅਤੇ ਇਸ ਸੂਤਰ ਸ਼ਬਦ ਨੂੰ ਸ਼੍ਰੀ ਰਾਜ, ਸ਼੍ਰੀ ਰਾਜ ਬਾਣੀ ਭਗਤ ਬੇਣੀ ਜੀ, ਉਹ ਸ਼੍ਰੀ ਰਾਜ ਅੰਦਰ ਭਗਤ ਬੇਣੀ ਜੀ ਦੀ ਬਾਣੀ ਹਜ਼ੂਰ ਲਿਖਾਉਂਦੇ ਹਨ। ਗੁਰੂ ਅਰਜਨ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਦੇ ਅਰਥ ਕਰਦੇ ਹਨ। ਜਮਨੇ ਸਾਹਿਬ ਬੈਠ ਕੇ 47 ਸਿੰਘਾਂ ਨੂੰ ਹਜ਼ੂਰਾਂ ਨੂੰ ਪੜ੍ਹਾਏ ਸਨ, ਜਿਨ੍ਹਾਂ 'ਚ ਭਾਈ ਮਨੀ ਸਿੰਘ ਜੀ ਪਾਠੀ ਸਨ ਅਤੇ ਗੁਰਬਾਣੀ ਦੇ ਲਿਖਾਰੀ ਸਨ। ਬਾਬਾ ਦੀਪ ਸਿੰਘ ਜੀ ਮਸਤ ਹੋ ਕੇ ਚੌਰ ਕਰਦੇ ਰਹਿੰਦੇ ਸਨ। ਹੋਰ ਗੁਰਸਿੱਖ ਜਿਹੜੇ ਭਾਈ ਮਲਿਆਦਰ ਸਿੰਘ ਆਦਿਕ, ਤੀਲੂ ਖਾ ਕੇ ਗੁਜ਼ਾਰਾ ਸਿੱਖ ਦੇ ਕਰਨ ਵਾਲੇ ਬਹੁਤ ਸੰਤੋਖੀ ਸਿੱਖ, 48 ਬ੍ਰਹਮ ਗਿਆਨ ਦੇ ਸਹਿਤ ਗੁਰੂ ਸਾਹਿਬ ਨੇ ਵਿਦੇਹ ਮੁਕਤ ਕਰਕੇ ਸਰੀਰ ਦਾ ਚੇਤਾ ਨਹੀਂ ਉਹਨਾਂ ਨੂੰ ਦੇਖਾ। ਸਾਰੇ ਬਣਾਂ ਨੂੰ ਉੱਠ ਕੇ ਤੁਰਨ ਲੱਗੇ ਮਸਤ ਹੋ ਕੇ। ਭਾਈ ਮਨੀ ਸਿੰਘ ਦੀ ਬਾਂਹ ਪਕੜ ਕੇ ਰੱਖਿਆ ਕਿ ਭਾਈ ਮਨੀ ਸਿੰਘ ਤੂੰ ਇਹ ਸੇਵਾ ਕਰਨੀ ਹੈ, ਤੈਨੂੰ ਹਰਿਮੰਦਰ ਸਾਹਿਬ ਦਾ ਹਜ਼ੂਰ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕੇ ਹਰਿਮੰਦਰ ਸਾਹਿਬ ਦੇ ਗ੍ਰੰਥੀ ਬਣਾ ਕੇ ਭੇਜਣਾ ਹੈ। ਉੱਥੇ ਤੁਸੀਂ ਇਹ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅਸੀਂ ਅਰਥ ਪੜ੍ਹਾਏ ਹੈ ਇਹਨਾਂ ਦੀ ਸਾਲ ਉੱਥੇ ਤੋਰਨੀ ਹੈ। ਦੌਨੀਆਂ ਸਾਹਿਬ 'ਚ ਬਾਬਾ ਦੀਪ ਸਿੰਘ ਰਹੇਗਾ, ਇੱਥੋਂ ਦੀ ਦੌਨੀ ਇਹ ਤਰਸਾਲ ਦੁਨੀਆਂ 'ਚ ਕਾਇਮ ਰਹੇਗੀ। ਇਸ ਪ੍ਰਕਾਰ ਸਰਗੁਣਾਂ ਦੇ ਬਚਨ ਸੁਣ ਕੇ ਭਾਈ ਮਨੀ ਸਿੰਘ ਜੀ ਵੀ ਵਿਦੇਹ ਮੁਕਤ ਹੋ ਗਏ। ਜਦੋਂ ਬੰਦ ਕੱਟੇ ਗਏ ਹਨ,
ਜੀ ਮਾਤਾ ਦਾ ਮੇਲੇ ਚ ਪੰਥ ਨੂੰ ਸੱਜਣ ਵਾਸਤੇ ਉਸ ਵੇਲੇ ਸਾਧ ਸੰਗਤ ਜੀ 5000 ਰੁਪਇਆ ਚੱਕੀ ਲਾਇਆ ਸੀ ਉਹਨਾਂ ਨੂੰ ਜ਼ਿਆਦਾ ਮੇਲੇ ਦਾ ਭਰੋ ਜੇ ਮੇਲਾ ਲਾਉਣਾ ਤੇ ਅੰਦਰੋਂ ਭੈੜੇ ਸੁਭਾਅ ਸਨ ਸੂਬਿਆਂ ਦੇ ਉਸ ਨੂੰ ਕਿਹਾ ਸੀ ਵੀ ਸਿੱਖ ਆਉਣਗੇ ਤੇ ਉਹਨਾਂ ਨੂੰ ਪਕੜ ਕੇ ਕਤਲ ਕਰ ਦੇਵਾਂਗੇ 80-80 ਰੁਪਏ ਨੂੰ ਸਿੱਖਾਂ ਦੇ ਸਿਰ ਵਿੱਚ ਦੇ ਸਨ ਇਸ ਪ੍ਰਕਾਰ ਜਿਹੜਾ 10-12 40 ਲੈਂਦਾ ਸੀ ਜਿਹੜਾ ਫੜਾ ਦੇਵੇ ਉਹ 80 ਰੁਪਈਏ ਲੈਂਦਾ ਸੀ ਇਸ ਪ੍ਰਕਾਰ ਬਹੁਤ ਜ਼ਾਲਮਾਂ ਨੇ ਲੜਕੀਆਂ ਦੇ ਸਿਰ ਕੱਟ ਕੱਟ ਕੇ ਕੇਸਾਂ ਵਾਲੀਆਂ ਦੇ ਇੱਕ ਪਾਤਸ਼ਾਹ ਦੇ ਪਾਸੋਂ ਇਨਾਮ ਲਿਆ ਸੀ ਤੁਰਕਾਂ ਦੇ ਪਾਸੋਂ ਇਹ ਬੜਾ ਭਾਰੀ ਬਿਪਤਾ ਦਾ ਸਮਾਂ ਸੀ 40 ਸਿੰਘ ਸਿੰਘਾਂ ਨੂੰ ਬਿਪਤਾ ਭੋਗਣੀ ਪਈ ਸੀ ਇਸ ਪ੍ਰਕਾਰ ਦੀ ਔਕੜ ਪਈ ਸੀ ਉਸ ਵਕਤ ਸਾਹਿਬ ਸੰਗਤ ਜੀ ਭਾਈ ਮਨੀ ਸਿੰਘ ਸਾਹਿਬ ਜੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਬਣ ਕੇ ਸੇਵਾ ਕਰਿਆ ਕਰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਰਥਾਂ ਨਾਲ ਪੜ੍ਹਾਇਆ ਕਰਦੇ ਹਜ਼ੂਰ ਦੇ ਹੁਕਮ ਨੂੰ ਮੰਨ ਕੇ ਭਾਈ ਮਨੀ ਸਿੰਘ ਸਾਹਿਬ ਜੀ ਹਰਿਮੰਦਰ ਸਾਹਿਬ ਦੀ ਸੇਵਾ ਕਰਦੇ ਰਹੇ ਇਹਨਾਂ ਦੀ ਸੰਗਤਾਂ ਦੇਖ ਕੇ ਕੋਈ ਕੁਛ ਨਹੀਂ ਸੀ ਕਹਿੰਦਾ ਗੁਰੂ ਮਾਲਾ ਦੇ ਮੇਲੇ ਲਾਉਣ ਦੇ ਬਹਾਨੇ ਆਪ ਜੀ ਨੇ ਲਾਹੌਰ 'ਚ ਪਕੜਾ ਕੇ ਜਦੋਂ ਬੰਦ ਕੱਟਿਆ ਗਿਆ ਸ਼ਹੂਰ ਕੀਤਾ ਗਿਆ ਭਾਈ ਸਾਹਿਬ ਨੇ ਉਦੋਂ ਆਪਣੇ ਉਂਗਲਾਂ ਦੇ ਤਿੰਨ ਤਿੰਨ ਟੋਕੇ ਪਹਿਲਾਂ ਕਰਾਏ ਇੰਨੇ ਵਧੇ ਮੁਕਤੀ 'ਚ ਰਹੇ ਅੰਗਾਂ ਦਾ ਵੀ ਚੇਤਾ ਨਹੀਂ ਰਿਹਾ ਐਡੇ ਮਸਤ ਬ੍ਰਹਮ ਗਿਆਨ ਸਤਿਗੁਰੂ ਜੀ ਨੇ ਕਰ ਦਿੱਤੇ ਸਨ ਇਹ ਭਾਈ ਮਨੀ ਸਿੰਘ ਸਾਹਿਬ ਦੀ ਕੁਰਬਾਨੀ ਦਾ ਸਦਕਾ ਤੁਹਾਨੂੰ ਦੇ ਅੰਦਰ ਫਿਰ ਜਾਗਰਤ ਪੈਦਾ ਹੋਈ ਮੇਰੀ ਜਾਗਰਤ ਨੂੰ ਪੈਦਾ ਕਰਕੇ ਭਾਈ ਤਾਰੂ ਸਿੰਘ ਸ਼ਹੀਦ ਦੇ ਕੁਰਬਾਨੀ ਦਾ ਸਦਕਾ ਖੋਪੜਾ ਲਹਾ ਕੇ 22 ਦਿਨ ਬੈਠੇ ਰਹੇ ਸੀ ਭਾਈ ਮਤੀ ਦਾਸ ਦੀ ਸ਼ਹੀਦੀ ਦਾ ਸਦਕਾ ਗੁਰੂ ਨੌਵੇਂ ਪਾਤਸ਼ਾਹ ਦੇ ਸਿੱਖ ਨੇ ਕੁਰਬਾਨੀ ਕੀਤੀ ਸੀ ਉਹ ਸਿੱਖਾਂ ਦੀ ਵੀ ਕੁਰਬਾਨੀ ਦਾ ਉਸ ਵੇਲੇ ਸਭ ਸੰਗਤ ਵੀ ਬਲ ਪਿਆ ਸਿੰਘਾਂ ਨੂੰ ਕੁਰਬਾਨੀ ਕੀਤੀ ਭਾਈ ਮਨੀ ਸਿੰਘ ਸਾਹਿਬ ਦੇ ਸ਼ਹੀਦੀ ਦੇਣ ਤੋਂ ਸਿੰਘਾਂ ਦੇ ਅੰਦਰ ਐਸਾ ਹੁਲਾਰਾ ਆਇਆ 35,000 ਸਿੰਘਾਂ ਨੂੰ ਮੁਗਲਾਂ ਦੀ ਬਾਦਸ਼ਾਹ ਜਿੰਨੀ ਸੀ ਸਭ ਖਾਲੇ ਸਿੰਘ ਦੇ ਜੜ ਪਾ ਕੇ ਖਾਲਸੇ ਝੰਡੇ ਚਲਾ ਦਿੱਤੇ ਸਨ ਇਸ ਤਰ੍ਹਾਂ ਦੁਨੀਆਂ ਦੇ ਅੰਦਰ ਸਭ ਸਿੰਘ 12 ਮਿਸਰਾਂ ਦਾ ਰਾਜ ਸਿੰਘਾਂ ਨੇ ਕੀਤਾ ਜਿਹਦੇ 'ਚੋਂ 40 ਸਾਲ ਸਿੰਘਾਂ ਨੇ 12 ਮਿਸਰਾਂ ਰਾਜ ਕੀਤਾ ਅਤੇ ਇਸੇ ਪ੍ਰਕਾਰ 90 ਸਾਲ ਤਕਰੀਬਨ ਮਹਾਰਾਜਾ ਰਣਜੀਤ ਸਿੰਘ ਨੇ ਮਿਲ ਕਰਕੇ ਇਹ ਸਾਰਿਆਂ ਦਾ ਰਾਜ 100 ਸਾਲ ਤੱਕ ਰਾਜ ਇਸ ਪ੍ਰਕਾਰ ਸਿੱਖਾਂ ਨੇ ਕੀਤਾ 96 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਾਰੀਆਂ ਮਿਸਰਾਂ ਤੋੜ ਕੇ ਜਦੋਂ ਇੱਕ ਰਾਜ ਬਣਾਉਣਾ ਚਾਹਿਆ ਜੇ 12 ਮਿਸਰਾਂ ਦਾ ਰਾਜ ਰਹਿੰਦਾ ਇਹ ਅਮਾਇਲ ਹੈ ਕੋਈ ਨਾ ਕੋਈ ਸਿੱਖ ਕਾਇਮ ਹੀ ਰਹਿ ਜਾਂਦਾ ਉਸ ਵੇਲੇ ਮਹਾਰਾਜ ਰਣਜੀਤ ਸਿੰਘ ਦੇ ਮਿਸਲਾਂ ਤੋੜਨ ਤੋਂ ਇਹ ਫਲ ਹੋਇਆ ਬਾਬੇ ਰਣਜੀਤ ਸਿੰਘ ਦੇ ਚੜ੍ਹਾਈ ਕਰਨ ਤੋਂ ਬਾਅਦ ਸਿੱਖਾਂ ਦਾ ਰਾਜ ਸਾਹਿਬ ਸਿੰਘ ਜੀ ਜਿੱਥੇ ਆਦਮੀਆਂ ਨੇ ਉਸ ਵੇਲੇ ਦੇ ਧਿਆਨ ਸਿੰਘ ਡੋਗਰੇ ਨੇ ਅਤੇ ਲਾਲ ਸਿੰਘ ਡੋਗਰੇ ਨੇ ਇਹਨਾਂ ਨੂੰ ਮਿਲ ਕਰਕੇ ਤੇਜਾ ਸਿੰਘ ਡੋਗਰੇ ਨੇ ਇਹਨਾਂ ਨੂੰ ਮਿਲ ਕੇ ਸਿੰਘਾਂ ਦੇ ਕਪਤਾਨ ਬਣ ਕੇ ਅੰਗਰੇਜ਼ਾਂ ਦੇ ਨਾਲ ਲੜਾਈ ਕਰਨ ਦੇ ਆਪ ਭਾਜ ਖਾ ਦੇ ਮੁਲਕੀ ਦੇ ਜੰਗ ਵਿੱਚੋਂ ਸਿੰਘਾਂ ਦੀਆਂ ਫੌਜਾਂ ਨਹੀਂ ਸੀ ਹਾਰੀਆਂ ਅਤੇ ਅੰਗਰੇਜ਼ ਵੀ ਭੱਜ ਕੇ ਚਲੇ ਗਏ ਸੀ ਅਤੇ ਤੇਜਾ ਸਿੰਘ ਅਤੇ ਪਹਾੜਾ ਸਿੰਘ ਜਿਹੜਾ ਸੀ ਇਹ ਸਾਧ ਸੰਗਤ ਜੀ ਫਰੀਦਕੋਟ ਹੀ ਆ ਇਸ ਨੂੰ ਕਿਹਾ ਸੀ ਸਿੰਘ ਭੱਜ ਗਏ ਹੈ ਸਿੰਘਾਂ ਦੇ ਤਾਂ ਉਸ ਸ਼ਸਤਰ ਪਿੱਛੋਂ ਨਹੀਂ ਸੀ ਮਿਲੇ ਮਸਾਲਾ ਨਹੀਂ ਸੀ ਮਿਲਿਆ ਚਲਾਉਣ ਵਾਲਾ ਇਸ ਪ੍ਰਕਾਰ ਅੰਗਰੇਜ਼ ਕਹਿੰਦੇ ਜੇ ਨਾ ਭੱਜੇ ਹੋਏ ਅਸੀਂ ਤੁਹਾਨੂੰ ਕੈਦ ਕਰ ਦਿਆਂਗੇ ਉਹਨਾਂ ਨੇ ਕਿਹਾ ਕਰ ਦਿਓ ਉਸ ਦੇ ਇਹਦੇ ਵਿੱਚ ਸਾਧ ਸੰਗਤ ਜੀ ਪਹਾੜਾ ਸਿੰਘ ਨੂੰ ਇਹ ਜਿਹੜੀ ਹੈ ਪਹਾੜਾ ਸਿੰਘ ਸੀ ਜਾਲ ਫਰੰਗੀਆਂ ਦਾ ਇਸ ਪ੍ਰਕਾਰ ਇੱਕ ਸ਼ਾਹ ਮੁਹੰਮਦ ਨੇ ਜੰਗਨਾਮਾ ਲਿਖਿਆ ਉਹਦੇ 'ਚ ਤੁਕਾਂ ਲਿਖੀਆਂ ਸਾਧ ਸੰਗਤ ਜੀ ਉਸ ਵਕਤ ਅੰਗਰੇਜ਼ਾਂ ਨੂੰ ਲਿਆਇਆ ਵਾਪਸ ਸਿੰਘਾਂ ਨੇ ਸ਼ਹੀਦੀਆਂ ਪਾ ਲਈਆਂ ਉਸ ਵੇਲੇ ਸ਼ਾਮ ਸਿੰਘ ਅਟਾਰੀ ਨੇ ਵੀ ਇਸ ਪ੍ਰਕਾਰ ਆ ਕੇ ਅਣਖ ਨੂੰ ਰੱਖਣ ਵਾਸਤੇ ਸ਼ਹੀਦੀ ਪ੍ਰਾਪਤ ਕੀਤੀ ਸਤਲੁਜ ਦੇ ਕਿਨਾਰੇ 'ਤੇ ਸ਼ਹੀਦ ਹੋਏ ਉਹ ਸਿੰਘ ਸਾਰੇ ਸ਼ਹੀਦ ਹੋ ਗਏ ਇਸ ਪ੍ਰਕਾਰ ਸਾਧ ਸੰਗਤ ਜੀ ਸਿੰਘਾਂ ਦਾ ਜਿਹੜਾ ਰਾਜ ਸੀ ਉਹ ਸਮਾਪਤ ਹੋ ਗਿਆ ਉਸ ਵਕਤ ਇਸ ਪ੍ਰਕਾਰ ਸਮਾਪਤ ਹੋਣ ਤੋਂ ਬਾਅਦ ਇੱਕ ਮੁੜ ਕੇ ਅੰਗਰੇਜ਼ਾਂ ਨੇ ਕਬਜ਼ਾ ਕੀਤਾ ਅੰਗਰੇਜ਼ਾਂ ਨੇ ਵੀ ਦਲੀਪ ਸਿੰਘ ਨੂੰ ਕਿਹਾ ਕਿ 18 ਵਰ੍ਹੇ ਦਾ ਜਦੋਂ ਹੋ ਗਿਆ ਉਹਨੂੰ ਰਾਜ ਗੱਦੀ ਦੇ ਦੇਵਾਂਗੇ ਇਸ ਪ੍ਰਕਾਰ ਸੁਲਾ ਦੇ ਨਾਲ ਰਾਜ ਲਿਆ ਸੀ ਮਗਰੋਂ ਜਨਮ ਕਰਕੇ ਉਹਨੂੰ ਬੱਚੇ ਹੁੰਦੇ ਨੂੰ ਲਿਜਾ ਕੇ ਬਲੈਤ ਵਿੱਚ ਈਸਾਈ ਬਣਾ ਲਿਆ ਗਿਆ ਕੇਸ ਕਤਲ ਕਰਕੇ ਜਿਹਦੇ ਕੇਸ ਕਤਲ ਹੋਏ ਸੁਣ ਕੇ ਜਿੰਦਾ ਰਾਣੀ ਨੇ ਬਹੁਤ ਅਫਸੋਸ ਕੀਤਾ ਸੀ ਕਿ ਤੂੰ ਮੇਰਾ ਪੁੱਤ ਕਾਹਦਾ ਤਾਂ ਕੇਸ ਕਤਲ ਕਰਕੇ ਮਰ ਜਾਂਦਾ ਚੰਗਾ ਸੀ ਇਸ ਪ੍ਰਕਾਰ ਸਾਹਿਬ ਸੁਣੇ ਜੀ ਇਹ ਦਲੀਪ ਸਿੰਘ ਦੇ ਗਾਹਾਂ ਪੁੱਤਰ ਅਤੇ ਧੀਆਂ ਹੋਈਆਂ ਜਿਹੜੀਆਂ ਸਾਹਿਬ ਸੁਣੇ ਜੀ ਜਿਸ ਵਕਤ ਕੌਮਾਂ ਗਾਟਾ ਮਾਰੀ ਜਹਾਜ਼ ਸੀ ਉਦੋਂ ਪਹਿਲਾਂ ਥੋੜ੍ਹਾ ਜਿਹਾ ਇਹ ਲੜਕੀਆਂ ਨੇ ਬਲੈਤ 'ਚੋਂ ਆ ਕੇ ਇੱਧਰ ਜਦੋਂ ਆਉਣਾ ਚਾਹਿਆ ਸਿੰਘ ਸਾਰੇ ਤਿਆਰ ਹੋ ਗਏ ਪੰਜਾਬ ਦੇ ਜੋ ਲੜਕੀਆਂ ਦੇ ਤਾਂ ਮਹਾਰਾਜ ਰਣਜੀਤ ਸਿੰਘ ਦੀ ਔਲਾਦ ਹੈ ਉਹਨਾਂ ਨੂੰ ਅਸੀਂ ਧਰਮ ਵਿੱਚ ਲਿਆਵਾਂਗੇ ਇਹ ਸੁਣ ਕੇ ਅੰਗਰੇਜ਼ਾਂ ਨੇ ਕੁੜੀਆਂ ਵਾਪਸ ਕਰਤੀਆਂ ਉੱਥੋਂ ਹੀ ਅਤੇ ਮੁੜ ਕੇ ਫਿਰ ਆਪਦਾ ਕਹਿਤ ਵਿਖਾਉਣ ਵਾਸਤੇ
काफी जंग आदिक हुए। क्यों सर संघ जी आवदा कह शस्त्र सारे खो के बसाते रहे, इस प्रकार का जुल्म करते रहे हैं। इन्होंने 100 साल राज करके 204 अखीर उस प्रकार ही आपके राज छड़ गए। उस बाद कांग्रेस का राज होया, कांग्रेस ने राज पा के हुण तक जो किया है ये सभी निगाह की है। तो महाराज साहब ने जिस तरह भावे उसने वरकारा वरतदा है। हूँ सुनो भगत बेनी जी, क्यों गुरु कलगी घर जी ने सिंह तो 48 अर्थ पढ़ा के मनी सिंह साहब ग्रंथी बना के हरिमंदर साहब के प्रसाद तोरी सी। दोनों भी बाबे दीप सिंह जी कह रहे सन उस वक्त ये अर्थ कलगी घर पढ़ाए हैं। तो सतगुरु जी के मुखारबन तो अर्थ निकले हुए हैं। वो संतान चिक हो के सुनो महाराज भगत बेनी जी बाणी लिखाने हुए कहेंगे कह रहे हैं कोई कर ला वो कह रहा जो विचारे ना पहले पारसन पहले कह रहे रन के बंजारा मित्रा हुक्म पिया गुरवास उस लाए पहरे जो है कह रहे महला पहला ते घर पहला पहले घर सरकार के पहरे विचारे है महाराज जी ने उस पहरे घर उस शब्द में देवी देवी भी गाँवना जो श्री राज पहले पारशाह रहे चौथे पारशाह रहे पहले पारशाह आ सके कह रहे पैर पैर में उस शब्द के कारण घर सुसंग मिलकर गाँवना कह रहा प्रेम भगती का सिरो पाए पैर करके उस घर हिरदे देंगे गाँवना करिए कह रहा पहला पह चुकते हुए रस्ता की अपने घर शरीर के सुरूरत होंगे महाराज के जस में गाँव रहे क्यों कह रहे उस बाणी का मतलब है मुख कि पहले वाली बाणी के घर में सरकार के इस पवित्र बाणी में गाँवना एक ओंकार सतगुर प्रसाद रेनर गर्भ कुंडल जब आटके रायत रूप परमेश्वर है ओंकार सारे का प्रकाश है सतरी कालवाद रूप है ना गुरु चेतन स्वरूप है प्रसार कृपा दृष्टि करने वाला गुरु की कृपा में प्राप्त होंदा है। इस प्रकार अमृत रूप बाणी जी दे मंगल करके खजूर आरंभ कर रहे हैं भगत बाणी ने देनी जी दी नहीं है रेनर गर्भ कुंडल जब आटके कोई प्रेमी सीन होंदा उसने आके सवाल किया कि वो देनी जी भगती करने की की लोड़ है बंदगी करने की की लोड़ है जो मर के तो सारे ने मुक्त हो ही जाना तो पटियाले वाले संत अपने मस्तवाने को सवाल किया भुपिंदर सिंह ने कहा कि इतने महाराज भजन करने की की लोड़ है जो आया अंत जिहा गहरा पिहा संत संतों ने कहा भाई गुरु महाराज साहब ने कहा सब ना सहरे वहीं सब मुकलावन हार मेहनत करनी सुहागिरी जी उसके नाल प्यार ठीक है लड़कियों ने सहरी का चले जाने तो सारे ने मुकलावे हो जाने हैं पर तुम सुहागिरी जिन्होंने पति नाल प्यार पै गए है तो जिन्हों का पति नाल प्यार नहीं वो ना सहरे घर आदर पाँनी है ना नानके घर आदर पाँनी है तो ना पेकिया से उन्होंने छाए क्यों जीना च भरते रेंगे वो भाई ना गर्भ से ना माँ प्रलोक ना प्रलोक दिखाने उन्होंने क्यों जाना तो भावें सारे नहीं है पर जो वाहगुरू के प्यारे है उन्होंने खेल के रह तो वाहगुरू से मिलना बाकिया ने जीना च भरते फिरना एक मरना तो नहीं हो सकता है। ये संत बाबा आदर सिंह जी ने इस पटियाले वाले राजे ने उत्तर बख्शे सन सुन के पैरी पै गया भगत बेनी की रचना द्वारा रे हे पुरश नर हे पुरश जब माता के गर्भ के कुंडल चार तेरे माता के गर्भ की अग का कुंड सी कुंडल भी नहीं गो अग के विचारे तेरा शरीर रखा हुआ सी तेरे कहीं जो आलू भांडा रख दिया पकाने वास्ते चार तेरे भी अग ला दी गई है ऐ माता के गर्भ की अग जी सी कच्चे रोड खाते हजम हो जाते इन्नी तेज अग्नि सी और कुंडल की नई गोल के बच्चे तू बया हुआ अस्त हिंदा सी जदूर लंकदा सी मुख तले पैर प्रेम संदो को थले थाए नानक सो धनी क्यों मसारे उड़े जिसके नाए उर्द उल्टा लंकदा सी पैर कहाँ मुख तले पैर उपरे मुँह थले न सी पैर कहाँ न सी बड़े कोठले तहरी जगह च बहता सी जिथे पेशाब से गंदा आदक अहली तहरिया लहू पाक दे अंदर बहता सी तो इस प्रकार उर्द ध्यान लग लगा तो उर्द उल्टा लमकदा सी परमेश्वर की लेख तेरा ध्यान लगा हुआ सी मारन परा बाणी च तेनू याद करा के सड़न नहीं दिता माता के गर्भ की अग से पूर्व रूप जो ब्रह्म है सारे तो उच्चा
ਉਹਦੇ ਧਿਆਨ ਨੂੰ ਲੈ ਕੇ ਲੱਗਾ ਹੋਇਆ ਸੀ ਉੱਚਾ ਸੀ ਮਰਤਕ ਪਿੰਡ ਪਾਦ ਮਦਨਾ ਅਹਿਮਤ ਉਸ ਵੇਲੇ ਤੇਰਾ ਜਿਹੜਾ ਪਿੰਡ ਸਰੀਰ ਹੈ ਮੁਰਦਿਆਂ ਦੀ ਨਹੀਂ ਮਿੱਟੀ ਦੇ ਤੇੜਿਆਂ ਦੀ ਜੜ ਸੀ ਇਹਦੇ ਚ ਤੈਨੂੰ ਕੋਈ ਲਿਆਵਤ ਨਹੀਂ ਸੀ ਅਤੇ ਮ੍ਰਿਤਕ ਪਿੰਡ ਪਾਦੇ ਮਦਨਾ ਅਹਿਮਤ ਅਤੇ ਮਹਾਰਾਜ ਦੇ ਚਰਨਾਂ ਦੀ ਮਦਨਾ ਨਾ ਦਮਨੇ ਸਾਹਿਬ ਦਾ ਪਾਠ ਸਮਝਣਾ ਮਹਾਰਾਜ ਦੇ ਚਰਨਾਂ ਕੋਲ ਮਦਨਾ ਮਸਤ ਰਹਿੰਦਾ ਸੀ ਰਾਤ ਦੇ ਵਿੱਚ ਮਹਾਰਾਜ ਦੇ ਚਰਨਾਂ 'ਚ ਮਸਤ ਰਹਿੰਦਾ ਸੀ ਤੈਨੂੰ ਇਹ ਮਿੱਟੀ ਦੇ ਤੇੜੇ ਨੂੰ ਸਰੀਰ ਦਾ ਹੰਕਾਰ ਨਹੀਂ ਸੀ ਉਹ ਮੇਰਾ ਸਰੀਰ ਹੈ ਮੇਰਾ ਸਰੀਰ ਹੈ ਇਹ ਮੇਰੇ ਹੰਕਾਰ ਤੋਂ ਤੂੰ ਰਹਿਤ ਸੀ ਉਸ ਵੇਲੇ ਮ੍ਰਿਤਕ ਫੇਰ ਪਰ ਮ੍ਰਿਤਕ ਮ੍ਰਿਤਕ ਪਿੰਡ ਪਾਦੇ ਮਦਨਾ ਮਿੱਟੀ ਦਾ ਪੇੜਾ ਹੈ ਇਸਦੀ ਪਦਵੀ ਦਾ ਮਦ ਨਹੀਂ ਸੀ ਕਹਿੰਦੇ ਹੰਕਾਰ ਨਹੀਂ ਸੀ ਜੇ ਇਹ ਦੂਸਰਾ ਪਾਠ ਅੰਮ੍ਰਿਤਸਰ ਸਾਹਿਬ ਦਾ ਸਮਝਣਾ ਮਦ ਨਹੀਂ ਸੀ ਕਹਿੰਦੇ ਹੰਕਾਰ ਨਹੀਂ ਸੀ ਦਾਨੇ ਸਾਹਿਬ ਦਾ ਪਾਠ ਮਦਨਾ ਮਸਤ ਸਮਝਣਾ ਮਸਤ ਹੋਇਆ ਸੀ ਮਹਾਰਾਜ ਦੇ ਚਰਨਾਂ ਦੇ ਧਿਆਨ ਚ ਰਾਤ ਜਿਵੇਂ ਇੱਕ ਅਗਿਆਨ ਦੀ ਸ਼ਕਤੀ ਤੇਰੇ ਉੱਤੇ ਵਰਦੀ ਸੀ ਤੇਰੇ ਤਾਂ ਇੱਕ ਅਗਿਆਨ ਦੀਆਂ ਦੋ ਸ਼ਕਤੀਆਂ ਮੰਨੀਆਂ ਇੱਕ ਆਭਾਨਾ ਪਾਰ ਸੱਤਾ ਹੈ ਤੇ ਦੂਜੀ ਸਾਧ ਸੰਗਤ ਦੀ ਸੱਤਾ ਪਾਰ ਸ਼ਕਤੀ ਹੈ ਆਭਾਨਾ ਪਾਰ ਤਾਂ ਸ਼ਕਤੀ ਇਹ ਹੈ ਅਗਿਆਨ ਦੀ ਜਿਹੜਾ ਪ੍ਰਤੀਤ ਨਾ ਹੋਣਾ ਹਰੇ ਨੀ ਰੱਬ ਜਿਹੜਾ ਸਮਝਣਾ ਹੈ ਪ੍ਰਤੀਤ ਨਹੀਂ ਹੁੰਦਾ ਇਹ ਜਿਹੜਾ ਹੈ ਅਗਿਆਨ ਦੀ ਸ਼ਕਤੀ ਹੈ ਆਭਾਨਾ ਪਾਰ ਹੈ ਤੇ ਦੂਸਰੀ ਸ਼ਕਤੀ ਹੈ ਅਸੱਤਾ ਪਾਰ ਪਹਿਲਾਂ ਤਾਂ ਹੈ ਨਹੀਂ ਤੇ ਪਹਿਲਾਂ ਸ਼ਕਤੀ ਦਿਸਦਾ ਨਹੀਂ ਇਹ ਹੈ ਤੇ ਦੂਸਰਾ ਹੈ ਕਿ ਅਸੱਤਾ ਪਾਰ ਹੈ ਹੀ ਨਹੀਂ ਇਹ ਅਗਿਆਨ ਦੀਆਂ ਦੋ ਸੱਤਾ ਹੈ ਉਸ ਵੇਲੇ ਤੇਰੇ ਅੰਦਰ ਅਗਿਆਨ ਦੀ ਇੱਕ ਸੱਤਾ ਸੀ ਅਸੱਤਾ ਸ਼ਕਤੀ ਜਿਹੜੀ ਸੀ ਅਸੱਤਾ ਪਾਰ ਸ਼ਕਤੀ ਤੇ ਬ੍ਰਹਮ ਹੈ ਨਹੀਂ ਇਹ ਤਾਂ ਹੈ ਨਹੀਂ ਸੀ ਤੇਰੇ ਅੰਦਰ ਪੜਦਾ ਪਰੋਖ ਗਿਆਨ ਸੀ ਤੈਨੂੰ ਪਰਮੇਸ਼ਰ ਤੂੰ ਸਮਝਦਾ ਸੀ ਕਿ ਮੇਰੀ ਪਾਲਣਾ ਕਰਦਾ ਗਰਭ ਵਿੱਚ ਮੇਰੀ ਰੱਖਿਆ ਕਰਦਾ ਮੈਂ ਇਹਦਾ ਨਾਮ ਜਪਦਾ ਇਸ ਕਰਕੇ ਪਰ ਪ੍ਰਤੀਤ ਨਹੀਂ ਹੁੰਦਾ ਗੁਰਤ ਹੋ ਕੇ ਪਾਲਣਾ ਕਰਦਾ ਇਹ ਅਗਿਆਨ ਦੀ ਸ਼ਕਤੀ ਸੀ ਤੇਰੇ ਅੰਦਰ ਵਰਤਦੀ ਤੇ ਇਸ ਅਗਿਆਨ ਸੋ ਨਾਗਾ ਇੱਕ ਅਗਿਆਨ ਦੀ ਸੱਤਾ ਪਾਪ ਸ਼ਕਤੀ ਸੀ ਉਹਦੇ ਵੱਲੋਂ ਨਾਗਾ ਸੀ ਉਹ ਅਗਿਆਨ ਦੀ ਸ਼ਕਤੀ ਜਿਹੜੀ ਇਹਨਾਂ ਦੀ ਹੋਈ ਨਹੀਂ ਬ੍ਰਹਮ ਇਹ ਨਾਸਕ ਦੇ ਵੱਲੋਂ ਤੇਰੇ ਨਾਗਾ ਪਿਆ ਸੀ ਤੂੰ ਰਹਿਤ ਸੀ ਇਹ ਨਹੀਂ ਤੇਰੇ ਅੰਦਰ ਅਗਿਆਨ ਦੀ ਸ਼ਕਤੀ ਦਿਖਾਈ ਨਹੀਂ ਪਰਮੇਸ਼ਰ ਤੈਨੂੰ ਨਿਸ਼ਚਾ ਸੀ ਵੀ ਹੈਗਾ ਪਰ ਪ੍ਰਤੀਤ ਨਹੀਂ ਹੁੰਦਾ ਇਹਨੇ ਅਗਿਆਨ ਦੀ ਸ਼ਕਤੀ ਜਿਹੜੀ ਸੀ ਅਸੱਤਾ ਪਾਪ ਸ਼ਕਤੀ ਨਾਸ ਹੋਈ ਸੀ ਇਹ ਨਾਗਾ ਸੀ ਇਸ ਗੱਲ ਵੱਲੋਂ ਤੂੰ ਸਮਝਦਾ ਸੀ ਕਿ ਹੈਗਾ ਪਰਮੇਸ਼ਰ ਪਰ ਮੈਨੂੰ ਦਿਸਦਾ ਨਹੀਂ ਮੇਰੀ ਪਾਲਣਾ ਕਰ ਰਿਹਾ ਹੈ ਇਹ ਪਰੋਹ ਗਿਆਨ ਜੀ ਨੂੰ ਹੋਵੇ ਉਹਨੂੰ 100 ਜਨਮ ਦਾ ਗਿਆਨ ਹੁੰਦਾ ਪਿਛਲੇ ਦਾ ਕਿਉਂ ਤੈਨੂੰ ਪਿਛਲੇ 100 ਜਨਮ ਦਾ ਗਿਆਨ ਸੀ ਜਿਹੜੇ ਜਿਹੜੇ ਤੱਕ ਹੋ ਗਏ ਸੀ ਅਤੇ ਪਰ ਇਹ ਨਿਸ਼ਚਾ ਨਹੀਂ ਸੀ ਜਿਹੜਾ ਕਿ ਹੈ ਹੀ ਨਹੀਂ ਪ੍ਰਵੇਸ਼ ਜੀ ਨੇ ਨਾਸ ਤੋਂ ਕਹਿੰਦੇ ਹੈ ਇਸ ਪ੍ਰਕਾਰ ਨਹੀਂ ਸੀ ਜਿਹੜਾ ਨਿਸ਼ਚਾ ਇੱਕ ਅਗਿਆਨ ਵੱਲੋਂ ਨਾਗਾ ਸੀ ਤੇਰੇ ਜਿਵੇਂ ਨਾਗ ਵੱਲ ਪਾਇਆ ਹੁੰਦਾ ਇੱਕ ਅਗਿਆਨ ਦੀ ਇਸ ਪ੍ਰਕਾਰ ਆਭਾਨਾ ਪਾਰ ਸੱਤਾ ਦੇ ਨਾਲ ਤੇ ਨਾਗ ਵੱਲ ਵੀ ਨਹੀਂ ਆਈ ਵਿੱਚ ਵਧਿਆ ਹੋਇਆ ਸੀ ਨਾਗਾ ਰਹਿਤ ਸੀ ਤੇ ਇੱਕ ਅਗਿਆਨ ਦੀ ਸ਼ਕਤੀ ਸੱਤਾ ਪਾਤ ਤੋਂ ਜਿਵੇਂ ਕੋਈ ਆਦਮੀ ਨੂੰ ਰੋਟੀ ਨਾ ਖਾਓ ਕਹਿੰਦੇ ਨਾਗਾ ਰੱਖ ਲਿਆ ਇੱਕ ਬੋਲੀ ਹੈ ਨਾ ਉਸ ਤੋਂ ਰਹਿਤ ਸੀ ਤੂੰ ਖਾਲੀ ਸੀ ਇੱਕ ਅਗਿਆਨ ਦੀ ਸੱਤਾ ਪਾਤ ਸ਼ਕਤੀ ਤੋਂ ਅਤੇ ਤੇ ਦਿਨ ਸੰਭਲ ਕਸ਼ਟ ਉਹ ਗਰਭ ਦੇ ਦੁੱਖ ਨੂੰ ਜਦੋਂ ਆਦਿ ਦੇ ਜਿਵੇਂ ਭਾਂਡਾ ਪਕਦਾ ਹੈ ਤੇਰੇ ਸਰੀਰ ਦੀ ਪੂਜਾ ਜਿਹੜੀ ਮਾਤਾ ਦੀ ਅੰਸ਼ ਸੀ ਹੱਡ ਪਿਤਾ ਦੀ ਅੰਸ਼ ਸੀ ਇਹ ਸਰੀਰ ਤੇਰਾ ਆਦਿ ਵਾਂਗੂ ਪੱਕਦਾ ਸੀ ਮਾਤਾ ਦੇ ਗਰਭ 'ਚ ਬਣ ਰਿਹਾ ਸੀ ਇਹ ਸਾਰੇ ਅੰਗ ਬਣ ਰਹੇ ਸਨ ਮਹਾਂ ਦੁੱਖ ਬੜਾ ਭਾਰੀ ਦੁੱਖ ਸੀ ਦਿੱਤਾ ਸੀ ਨਰਕ ਘੋਰ ਬਹੁਤ ਦੇਖਣਾ ਇਸ ਪ੍ਰਕਾਰ ਗਰਭ ਘੋਰ ਦੁੱਖਣਾ ਅਕਿਰਤ ਘਣਾ ਦਾ ਥਾਨ ਬਣਿਆ ਹੋਇਆ ਸੀ ਅੱਜ ਚਿੱਤ ਅੜਕ ਪਸਾਰੇ ਹੁਣ ਤਾਂ ਜਨਮ ਧਾਰ ਲਿਆ ਬਾਹਰੇ ਪਦਾਰਥਾਂ 'ਚ ਅੜਕ ਬਹੁਤੀ ਮਾਇਆ ਵਿੱਚ ਬਹੁਤੇ ਜੀਵਨ ਵਿੱਚ ਬਹੁਤੇ ਬਹੁਤੇ ਜਸ ਵਿੱਚ ਇਹ ਇਹਦੇ ਵਿੱਚ ਚਿੱਤ ਬਾਹਲਾ ਤਾਂ ਪਸਾਰ ਲਿਆ ਵਾਹਿਗੁਰੂ ਨੇ ਵਿਸਾਰ ਹੀ ਦਿੱਤਾ ਜਾਂ ਤੁਸੀਂ ਭਾਵਾਂ ਜੰਮਿਆ ਪਰਿਵਾਰ ਭਲਾ ਪਾਇਆ ਮੇਰੀ ਸਿੜਕੀ ਲੱਗੀ ਕ੍ਰਿਸ਼ਨਾ ਮਾਇਆ ਅਮਰ ਵਰਤਾਇਆ ਮਾਇਆ ਨੇ ਤੇਰੇ ਹੁਕਮ ਵਰਤਾ ਦਿੱਤਾ ਹੈ ਇਹ ਤੈਨੂੰ ਪਰਮੇਸ਼ੁਰ ਭੁੱਲ ਗਿਆ ਹੈ ਬਾਹਰੋਂ ਪਦਾਰਥਾਂ ਤੇ ਚਿੱਤ ਨੂੰ ਪਸਾਰ ਛੱਡਿਆ ਫਲਾ ਛੱਡਿਆ ਗਰਭ ਛੋੜ ਮ੍ਰਿਤ ਮੰਡਲ ਆਇਆ ਗਰਭ ਛੋੜ ਜਦੋਂ ਮਾਤਾ ਦਾ ਗਰਭ ਛੱਡ ਕੇ ਇਹ ਮਾਤ ਲੋਕ ਦੇ ਮੰਡਲ ਸਮੂਹ ਇਸ ਮਾਤ ਲੋਕ ਵਿੱਚ ਆਇਆ ਹੈ ਹਰੇ ਕਰਨ ਵਾਲਾ ਪਰਮੇਸ਼ੁਰ ਦੇ ਨਰਸਿੰਘ ਆਦਿ ਰੂਪਾਂ ਨੂੰ ਧਾਰ ਕੇ ਪ੍ਰਹਿਲਾਦ ਭਗਤ ਦੀ ਰੱਖਿਆ ਕਰਨ ਵਾਲਾ ਹੈ
उस परमेश्वर ने मन तू भुला छोड़ा, ऐडा तू बेमुख हो गया, ऐडा मनुख हो गया तू। गर्भ दे अर्थ प्रेम मन के भबे नब्बा मन के कहते हंकार छड़ दे हूं तू, ये मृत मृत्यु के मंडल में आया हो। पर गर्भ का अवस्था माता के गर्भ का बात की है। दूसरा अर्थ ज्ञानी कर दे है कि गर्भ हंकार न छड़ दे। गर्भ जिथे हंकार हों फिर बब्बे ना हों, माप लोग मंदिर किसने के आ गए हैं तो नरहर मनो विसारे जी तो नरा नु हरे करन वाला नियंता परमेश जो हरे ते मन तो विसार छड़िया है। फिर पछताव हैगा मूढ़िया, तो मूर्खा बिसमिया तो फिर पश्चाताप करेगा। तू कबले को मत कम लागा, तेनू किन खोटी मत देती है तू, भरम करके क्यों किसी की खोटी मत से लग गया है। हर जा सुने न हर गुण गावे, बात नहीं आसमान गिरावे। दूत राम नाही जम पुर जाएगा, राम परमेश्वर नु चेते कर, नहीं तो जमा भी पुरी नु जावेगा। जो परमेश्वर नु चेते ना करांगा करेगा जमा भी पुरी तेनु जाना पवेगा। चेत राम राम परमेश्वर नु चेते कर, नाही जम पुर जाएगा, फिर नहीं भाई जमा भी पुरी तू जाएगा। ये परमेश्वर में चेते करेगा। जन बिचरा अनराधा, जन बिचरा अनराधा, जन मत बिचरना कर अनराधा। जिन्हें सत अगा दे कोरड़ू मोर जरा होंगे है वह सत अगा दिखा हुआ भी वह सर संघ जी रिंदा नहीं है, कोरड़ू ही रिंदा है। इस अनुराध जो अनिध कोरड़ू मोर हों मत बिचर सत शास्त्रा के उपदेश रूपी तेन सत अगा दे दीजिए, फिर भी तेरा चित ढलदा नहीं ढिगदा नहीं। इस प्रकार का निध मोसली नहीं आई, कोरू मोसली नहीं आई, मतों बिचरना कर। जन बिचरा अनुराधा, अनहोरना अराधन कुहने भी को बन्ने भी देवी जो कहते अराधन मतों बिचरना कर। जन बिचरा अनुराधा, हो जन पुरख तू बिचरदा फिरदा है, परमेश्वर के नाम तो अराधन बीजन तो अन रहत। महाराज के नाम न कदे तो बीजिया नहीं आपके अंदर, कदे मन नहीं किया है, सरवण करके एक कन तो सुन दिए कन सू छ है। ये नाम के बीजों तो मत बिचर, आन द्वैत का नाम है, द्वैत के बीजों के मत बिचरना कर। बाल बिलूद केंद्र रस लागा, जो बालक अवस्था तेरी आ गई, दो चार साल का हो गया, उस वे पांच चार साल का हो गया, ये बालक अवस्था की हालत सुन। बालकपने के मनोर तेरे देखते माँ प्यो बड़े खुश होंगे है, बड़ा सोहना न्याणा साडा तुरदा है, फिरदा है, बोलदा है, चलदा है, टेपले बोल बोचन बचन बोलदा है। यहाँ बालकपने के मनोर कौच कौन खेलण लगा रहना है, केंद्र रस लागा, रसा के खाण पीण की सुख सोर रस्ता आ गई तेरी, केंद्र रस लागा, रसा कसा की चिंता चितवनी च लग गया कि मैनू चंगे रस खुआ पारा मार के देना चाहिए है, मेरा शरीर बली हो जाए, मेरा शरीर तगड़ा हो गए, वो रसा कसा की चितवनी चुके लग गया। खेल खेल मोहता सुबंधियों का जो मान दूर हो जाए तां रोन लग जाने, प्यो दूर होने लग जाए भैन दूर हो जाए तां रोने, खिन खिन काल तो उन्हों का भी तेन मोह व्यापदा है, तो उन्होंने उन्होंने तेरा मोह भी आपदा भी साडा पुत्र किधर भी चलिया गया, किधर अखा वे ओले हो गया, यूं खिन खिन काल च मोह चिंबड़ा है। रात लेख लोद अमृत लिख चाकी, फिर कहिंदे आ जे थोड़ी जी दवाई जान के शराब पी ले तां की पाप है, डॉक्टर दा असूल है कि शराब थोड़ी जी पी लेनी चाहीदी है, तां हजूर फरमाउंदे आ सुन के भाई। रात लेख लोद अमृत दिख चाकी, कहिंदे आ रसा नूं इहदे विच पारे आदिक रसा नूं मिला करके मिसना मिला करके अमृत दिख चाखी, लोद मेघ कुकड़ां दे मेघे कागजे कढ करके मेघे कढ करके जानवरां दे ते दिख शराब, इहनूं अमृत बन के ते दवाई जान के पी लैण च कोई हर्ज नहीं, दवाई वांगू पी लवे बाली ना पीवे, फिर हरदा बोतल पीती तो बिना भावे उत्थे ही मर जे दुकान दे उत्ते ही। इन अमृत जान के इन्हों जानवरों के कुकड़ा के अगर मेहनिया कड़ करके खाना है, तो बे शराब न कहते थोड़ी घुटक पी के वेख अमृत जान के बे ही शराब में चखना है, पीन च लगा रहना एदा बिगड़ गया तेरा जीवन, जीवन ऐसा बिगड़ गया। पंजे काम करो लो मोहकार जो किशोर अवस्था चे गुप्त बैठे से बालक अवस्था चे, वो पंजे प्रगट हो गए। काम करो लो मोहकार पंजे प्रगट हो गए,
ਉਹਨਾਂ ਦੇ ਨਾਲ ਫਿਰ ਦੁਖੀ ਹੋਣ ਲੱਗ ਗਿਆ। ਤੂੰ ਹਰ ਵਕਤ ਪਦਾਰਥ ਕੋਲੇ ਚਾਹੁੰਦਾ ਹੈ, ਵਿਸ਼ੇ ਭੋਗਣੇ ਚਾਹੁੰਦਾ ਹੈ, ਪਰਾਏ ਘਰਾਂ ਨੂੰ ਤੱਕਦਾ ਰਹਿੰਦਾ ਹੈ ਭੈੜੀ ਨਿਗਾਹ ਨਾਲ। ਚਾਹੀਦਾ ਸੀ ਸਵਾਲ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਹ ਸਵਾਲ ਤੇਰਾ ਮਿਟ ਗਿਆ, ਇਸ ਪ੍ਰਕਾਰ ਦਾ ਵਿਗਾੜ ਹੋ ਗਿਆ ਤੇਰੇ ਜੀਵਨ ਵਿੱਚ, ਉਹ ਪਦਾਰਥਾਂ ਦੇ ਖਾਣੇ ਕਰਕੇ ਤੇਰਾ ਜੀਵਨ ਵਿਗੜ ਗਿਆ। ਫਿਰ ਪੜੋ ਰਸਾਂ ਦੇ ਵਿੱਚ ਮਿਸਮਲਾ ਕਰਕੇ, ਉਹਨਾਂ ਨੂੰ ਅੰਮ੍ਰਿਤ ਰੂਪ ਜਾਣ ਕਰਕੇ, ਦਿਓ ਰੂਪ ਜਿਹੜੇ ਵਿਸ਼ੇ ਹੈ ਤੇ ਕੁੱਕੜਾਂ ਆਦਕਾਂ ਦੇ ਮੇਧੇ ਹੈ, ਉਹਨਾਂ ਨੂੰ ਖਾਣਾ ਹੈ ਬਹਾਨੇ ਦੇ ਨਾਲ, ਤੇ ਦਵਾਈ ਜਾਣ ਕੇ ਵੀ ਕੀ ਹਰਜਾ ਮਾਸ ਖਾ ਲਈਏ, ਜੇ ਦਵਾਈ ਜਾਣ ਕੇ ਸ਼ਰਾਬ ਪੀ ਲਈਏ ਕੀ ਪਾਪ ਹੈ ਜੀ, ਕਿਉਂ ਤੂੰ ਸਮਝੀ ਬੈਠਾ ਬਹਾਨੇ ਲਾਉਣਾ, ਏਡਾ ਪਾਪੀ ਆਦਮੀ ਹੈ ਤੂੰ, ਵੇਦ ਸ਼ਾਸਤਰਾਂ ਦੀ ਕੋਈ ਪਰਵਾਹ ਨਹੀਂ ਕਰਦਾ ਹੈ। ਮਾਸਟਰ ਸ਼ਰਾਬ ਦੇ ਪੀਣ ਨਾਲ ਪੰਜੇ ਪ੍ਰਗਟ ਹੋ ਗਏ ਤੇਰੇ ਅੰਦਰ, ਉਹ ਤੈਨੂੰ ਦੁੱਖ ਦੇਣ ਲੱਗ ਗਏ, ਸਾੜਨ ਲੱਗ ਗਏ, ਤੇ ਤੇਰੇ ਅੰਦਰ ਬੁਰੇ ਸੰਕਲਪ ਫੁਰਨ ਲੱਗ ਗਏ। ਜਿਸ ਦੇ ਰੂਪ ਨੂੰ ਵੇਖਣਾ ਉੱਥੇ ਹੀ ਡੋਲ ਜਾਣਾ, ਨਹੀਂ ਸਮਝਣਾ ਮੇਰੀ ਭੈਣ ਹੈ, ਮੇਰੀ ਧੀ ਹੈ, ਤੇ ਮੇਰੀ ਮਾਤਾ ਹੈ, ਇਹਨੂੰ ਪਰਵਾਹ ਨਹੀਂ ਕਰਦਾ, ਐ ਤੈਨੂੰ ਦਿਖਾਉਣ ਲੱਗ ਗਏ ਵਿਕਾਰ। ਜਪ ਤਪ ਸੰਜਮ ਛੇੜ ਸੁਕਰਤ ਮਾਤੇ, ਚਾਹੀਦਾ ਸੀ ਤੈਨੂੰ ਚੜ੍ਹਦੀ ਜਵਾਨੀ ਦੀ ਜਪ ਕਰਨਾ ਚਾਹੀਦਾ ਸੀ, ਮਹਾਰਾਜ ਦੇ ਨਾਮ ਦਾ ਤਪ ਕਰਨਾ ਚਾਹੀਦਾ ਸੀ, ਗੁਰੂ ਸਾਹਿਬ ਦੀ ਸੇਵਾ ਦਾ ਜਪ ਤਪ। ਜਪ ਤਪ ਸੰਜਮ ਛੇੜ ਸੁਕਰਤ ਮਾਤੇ, ਅਤੇ ਸੰਜਮ ਇੰਦਰੀਆਂ ਨੂੰ ਰੋਕਣਾ ਚਾਹੀਦਾ ਸੀ, ਸੰਜਮ ਸਾਧਨ ਕਰਨੇ ਚਾਹੀਦੇ ਸੀ, ਵਿਰਾਗ ਵੇਖ ਹਰ ਸੰਤੀ ਮੋਖ ਸਾਧਕ, ਯਮਨੇ ਵਾਸਨ ਪ੍ਰਾਣਾ ਯਮ ਆਦਿਕ ਸਾਧਨ ਚਾਹੀਦੇ ਸੀ, ਸੰਜਮ ਕਰਨਾ ਸੀ ਬਦਾਨੇ ਰੂਪ ਵੇਖਣ ਵੱਲੋਂ, ਸੰਜਮ ਕਰਨਾ ਸੀ ਚੋਰੀ ਕਰਨ ਵੱਲੋਂ, ਸੰਜਮ ਕਰਨਾ ਸੀ ਭੈੜੇ ਕਰਮਾਂ ਕੁਸੰਗੀਆਂ ਆਦਮੀਆਂ ਨੂੰ ਮਿਲਣ ਵੱਲੋਂ, ਇਹ ਸੰਜਮ ਨਾ ਤੂੰ ਕੀਤਾ, ਇਹਨਾਂ ਨੂੰ ਸਰਦਾ ਨਾ ਜਾਪ ਕੀਤਾ, ਨਾ ਗੁਰਾਂ ਦੀ ਸੇਵਾ ਦਿੱਤੀ, ਤਪ ਕੀਤਾ, ਗੁਰ ਸੇਵਾ ਤਬਾਂ ਸਿਰ ਤਬ ਸਾਰ ਨਾ ਕਰ ਸਕਿਆ, ਤੇ ਸੰਜਮ ਇੰਦਰੀਆਂ ਦਾ ਦਮਨ ਕਰਕੇ ਰੱਖਣਾ ਸੀ ਉਹ ਵੀ ਛੱਡ ਦਿੱਤਾ। ਸੰਜਮ ਮਤ, ਸੁਕਰਤ ਪੁੰਨਾਂ ਵਾਲੀ ਮਤ ਹੋਣੀ ਚਾਹੀਦੀ, ਪੁੰਨ ਕਰਨਾ ਚਾਹੀਦਾ, ਤੇ ਕਹਿ ਕਿਹਾ ਜਿਹੜੇ ਦਾਖਲ ਲੋਕ ਆ ਉਹ ਕਹਿੰਦੇ ਪੁੰਨ ਕਰਨਾ ਚਾਹੀਦਾ, ਜਿਹਦਾ ਚਿੱਤ ਕਰੇ ਧਨ ਖੋਲੇ, ਜਿਹਦਾ ਚਿੱਤ ਕਰੇ ਲੁੱਟ ਲੇ, ਇਹ ਤਾਂ ਐਵੇਂ ਕਿ ਜਿਹੜੇ ਆਦਮੀ ਕਮਜ਼ੋਰ ਹੈ ਉਹਨਾਂ ਦੀਆਂ ਗੱਲਾਂ ਬਣਾਈਆਂ ਹੋਈਆਂ, ਬਿਲਕੁਲ ਕੋਈ ਪਾਪ ਨਹੀਂ, ਕਿਸੇ ਨੂੰ ਲੁੱਟ ਲਈਏ ਖਾ ਲਈਏ, ਇਸ ਪ੍ਰਕਾਰ ਸੁਕਰਤ ਪੁੰਨਾਂ ਵਾਲੀ ਮਤ ਹੀ ਛੱਡ ਦਿੱਤੀ, ਉਹਨਾਂ ਪਾਪਾਂ ਵਿੱਚ ਹੀ ਰਾਜ ਨੇ ਚਿੰਬੜ ਗਿਆ। ਰਾਮ ਨਾਮ ਨਾ ਆਰਾਧਿਆ, ਪਰਮੇਸ਼ਰ ਦਾ ਨਾਮ ਆਰਾਧਨਾ ਸੀ ਉਹ ਰੱਬ ਯਾਦ ਹੀ ਨਾ ਕੀਤਾ, ਇਹਦਾ ਭੈੜਾ ਜੀਵਨ ਤੇਰਾ ਹੋ ਗਿਆ ਜਵਾਨੀ ਚ, ਉਤਲਿਆ ਕਾਮ ਕਾਲ ਮਤ ਲਾਗੀ, ਤੇਰੇ ਸਰੀਰ ਵਿੱਚੋਂ ਕਾਮ ਨੇ ਉਛਾਲਾ ਮਾਰਿਆ, ਉਹ ਕਾਮ ਦੇ ਉਛਾਲੇ ਵੱਜਣੇ ਕਰਕੇ ਕਾਲ ਮਤ ਲਾਗੀ, ਤੇਰੀ ਬੁੱਧ ਨੂੰ ਕਾਲਸ ਲੱਗ ਗਈ, ਬੁੱਧੀ ਨੂੰ ਕਾਲਸ, ਵਿਸ਼ਿਆਂ ਦੀ ਕਾਲਸ ਲੱਗ ਗਈ ਮਤ ਦੇ ਤਾਈ, ਤੇਰੀ ਅਕਲ ਮਾਰੀ ਗਈ, ਇੱਕ ਬੁੱਧੀ ਹੋ ਗਈ ਤੇਰੇ ਅੰਦਰ, ਸ਼ਕਤੀ ਮੁੰਨੀ ਦੇ ਨਾਲ ਗਲ ਤੇਰਾ ਬੰਨ ਦਿੱਤਾ, ਸ਼ਕਤੀ ਇਸਤਰੀ ਦੇ ਨਾਲ ਗਲ ਦੇ ਨਾਲ ਤੇਰਾ ਨਰਮ ਕਰਕੇ ਵਿਆਹ ਕਰਤਾ, ਤੈਨੂੰ ਬੰਨ ਦਿੱਤਾ, ਲੈ ਜੇ ਇੱਥੇ ਕੈਦੀ ਹੋਇਆ ਰਹੋ। ਕਰਨ ਤੇਜ ਪਰਤ੍ਰੈ, ਜਿਹੜਾ ਘਰ ਵਾਰ ਹੋਣਾ ਚੰਗਾ ਹੈ, ਕਹਿੰਦੇ ਤਾਂ ਕੋਈ ਪਾਪ ਨੀ, ਸ਼ਾਦੀ ਹੋ ਗਈ, ਵਿਆਹ ਹੋ ਗਿਆ, ਪਰ ਵਿਆਹ ਹੋਏ ਤੋਂ ਵੀ ਕਰਨ ਤੇਜ, ਜਿਹਨਾਂ ਦਾ ਸੂਰਜ ਵਰਗਾ ਤੇਜ ਹੈ, ਜਿਹਨਾਂ ਦੇ ਕਰਨ ਜਵਾਨੀ ਦਾ ਤੇਜ ਹੈ ਮੱਥੇ ਤੇ, ਉਹਨਾਂ ਪਰ ਆਈਆਂ ਇਸਤਰੀਆਂ ਦੇ ਅਜੇ ਮੂੰਹ ਤੱਕਣੋਂ ਨਹੀਂ ਹਟਦਾ, ਆਪਣੀ ਸਤੀ ਦਾ ਵਰਤ ਨਹੀਂ ਰੱਖਦਾ ਹੈ, ਇਸ ਪ੍ਰਕਾਰ ਵਿਗੜਿਆ ਹੋਇਆ ਜੀਵਨ ਹੈ, ਫਿਰ ਵੀ ਸੂਰਜ ਵਰਗੇ ਤੇਜ ਵਰਗੇ ਰੂਪਾਂ ਨੂੰ ਵੇਖ ਵੇਖ ਕੇ, ਪਰਾਈਆਂ ਆਪਦੀ ਜਵਾਨੀ ਦੇ ਤੇਜ ਨੂੰ ਵੇਖ ਕੇ, ਕਰਨ ਜਵਾਨੀ ਦੇ ਨੂੰ, ਪੁਰਾਣੀਆਂ ਇਸਤਰੀਆਂ ਦੇ ਮੂੰਹਾਂ ਨੂੰ ਤੱਕਦਾ ਰਹਿੰਦਾ ਹੈ ਬਾਂਦਰ ਵੀ ਨਹੀਂ ਆਈ, ਸਰ ਆਪ ਸਰ ਨਾ ਪਛਾਣਿਆ, ਸਮਝਿਆ ਕਿ ਸਰ ਗ੍ਰਹਿਣ ਕਰਨੇ ਯੋਗ ਮੇਰੇ ਕੰਮ ਹੈ, ਇਹ ਅਵਸਰ ਤਿਆਗਣੇ ਯੋਗ ਹੈ, ਇਸ ਗੱਲ ਦੀ ਪਛਾਣ ਹੀ ਨਾ ਕੀਤੀ, ਏਡਾ ਭੈੜਾ ਜੀਵਨ ਬਣਾ ਲਿਆ, ਸਾਰਾ ਸ੍ਰੇਸ਼ਟ ਕਿਹੜਾ ਹੈ ਤੇ ਅਵਸਰ ਅਸ੍ਰੇਸ਼ਟ ਕਿਹੜਾ ਹੈ, ਇਸ ਗੱਲ ਨੂੰ ਨਾ ਪਛਾਣਿਆ, ਸਰ ਧਾਰਨੇ ਯੋਗ ਜੋ ਸ੍ਰੇਸ਼ਟ ਹੈ, ਆਪਣੇ ਦ੍ਰਿਸ਼ ਵਿੱਚ ਦ੍ਰਿਸ਼ ਧਰਮ ਚ ਪ੍ਰਵਾਨ ਸਮਝ ਕੇ ਰਹਿਣਾ ਸੀ, ਅਤੇ ਅਵਸਰ ਜਿਹੜਾ ਮੰਦਾ ਕਰਮ ਹੈ ਪੁਰਾਣੀ ਇਸਤਰੀ ਨੂੰ ਤੱਕਣਾ, ਇਹ ਉਸ ਵੱਲੋਂ ਮੂੰਹ ਨਾ ਮੋੜਿਆ, ਪਛਾਣ ਨਾ ਕੀਤੀ, ਉਨਮਤ ਕਾਮ ਮਹਾ ਦੁੱਖ ਭੁੱਲੇ, ਉਨਮਤ ਨਾ ਉਹ ਕਗੜਾ ਹੋ ਗਿਆ ਕਾਮ ਵਿੱਚ, ਉਨਮਤ ਹੋ ਕੇ ਲਗਨੀਰ ਹੋ ਕੇ ਮਾਸੀ ਨਾਲ ਕਮਲਾ ਹੋ ਕੇ ਕਾਮ ਵਿੱਚ ਮਹਾ ਦੁੱਖ ਭੁੱਲੇ, ਮਹਾ ਵਿਸ਼ਿਆਂ ਦੇ ਲਾ ਕੇ ਵਾਹਿਗੁਰੂ ਵੱਲੋਂ ਭੁੱਲ ਗਏ, ਜ਼ਿੰਦਗੀ ਆਪਣੀ ਬਰਬਾਦ ਕਰ ਲਈ ਉਹਨਾਂ ਨੇ, ਢਾਕਾ ਬਣਾਏ ਵੀ ਪਾਪ ਨੀ ਕਰਨੀ ਚਾਹੀਏ, ਇਹ ਪੁੰਨ ਕਰਨੀ ਚਾਹੀਦੇ ਹੈ, ਕਹਿੰਦਾ ਕੋਈ ਪਾਪ ਨੀ, ਜਦੋਂ ਜਵਾਨ ਹੋ ਗਏ ਕੁੱਝ ਕਰੀ ਜਾਈਏ, ਸਾਨੂੰ ਨੀ ਪਾਪ ਲੱਗਦਾ, ਸੌ ਬੁਕਰਾ ਵਧੀ ਜਾਈਏ,
ਅਤੇ ਇਸ ਪ੍ਰਕਾਰ ਪਾਪ ਦੇ ਪੁੰਨ ਦੀ ਪਛਾਣ ਹੀ ਨਾ ਕੀਤੀ, ਐਡਾ ਵਿਗੜ ਗਿਆ। ਸਾਰਾ ਖਾਧਾ ਪੀਤਾ ਖਤਮ ਹੋ ਗਿਆ ਦਿਸ਼ਾ ਵਿੱਚ, ਉਸ ਵੇਲੇ ਆਪਦੇ ਪੁੱਤਰ ਤੇ ਆਪਦੇ ਕੋਈ ਸੰਪਤ ਭੂਤੀ ਧਨ ਆਦਿਕ ਦੇਖ ਕੇ ਬੜਾ ਹੰਕਾਰ ਕੀਤਾ। ਕਹਿੰਦਾ ਅੱਜ ਮੇਰੇ ਵਰਗਾ ਕੌਣ ਹੈ, ਮੇਰੇ ਇੰਨੇ ਪੁੱਤਰ ਹੈ, ਇੰਨੀਆਂ ਧੀਆਂ ਹਨ, ਇੰਨੀ ਮੇਰੇ ਕੋਲ ਭੂਤੀ ਹੈ, ਇਹ ਹੰਕਾਰ ਕਰਨ ਲੱਗ ਗਿਆ। ਆਰਾਮ ਸਾਡੀ ਗਿਆਨੀ ਦੀ ਹਾਲਤ ਕਹਿ ਰਹੇ ਹੈ, ਗਿਆਨੀ ਦੀ ਹਾਲਤ ਕਹਿ ਕੇ ਆਰਾਮ ਹਰਦਾ ਤੇ ਖੋਇਆ। ਅਜੇ ਧਰਮੀ ਗਿਆਨੀ ਜੀ ਪਰਮੇਸ਼ੁਰ ਦੇ ਉੱਤੇ ਕਰਨਾ ਸੀ, ਉਹ ਧਰਮੀ ਗਿਆਨੀ ਜੀ ਹਿਰਦੇ ਚੋਂ ਪਰਮੇਸ਼ੁਰ ਦੇ ਨਾਮ ਨੂੰ ਗਵਾ ਹੀ ਛੱਡਿਆ, ਖੋ ਦਿੱਤਾ, ਗਵਾ ਛੱਡਿਆ। ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਅਗਰ ਮਰਤ ਮਾਇਆ ਮਨ ਕੀ ਕਰਦਾ, ਅਗਰ ਮਰਤ ਜਦੋਂ ਕੋਈ ਹੋਰ ਗੁਆਂਢੀ ਮਰ ਜਾਂਦੇ ਹੈ, ਆਪਦੇ ਸੰਬੰਧੀ ਮਰ ਜਾਂਦੇ ਹੈ, ਤਾਏ ਚਾਚੇ ਮਰ ਜਾਂਦੇ ਹੈ, ਉਸ ਵੇਲੇ ਇਹਨਾਂ ਦੀ ਮਾਇਆ ਨੂੰ ਮਨ ਤੋਲਦਾ ਵੀ ਇੰਨੀ ਧੋੜੀ ਮੇਰੀ ਹੋਰ ਹੋ ਜੂ, ਇਹ ਮਰ ਗਏ ਤਾਂ ਇੰਨੀ ਜ਼ਮੀਨ ਮੇਰੇ ਕੋਲ ਆ ਜੂ, ਇੰਨੇ ਮਰਦੇ ਮੇਰੇ ਕੋਲ ਆ ਜਾਣਗੇ, ਇੰਨੇ ਬੰਕ ਚ ਇਹਨਾਂ ਦਾ ਪੈਸਾ ਉਹ ਮੇਰੇ ਨਾਲ ਲੱਗ ਜਾਏਗਾ। ਇਉਂ ਪਰਾਇਆ ਦੇ ਮਰਿਆਂ ਤੋਂ ਮਾਇਆ ਨੂੰ ਆਪ ਨੀ ਸਮਝ, ਮੈਂ ਵੀ ਮਰ ਜਾਣਾ, ਉਹਨਾਂ ਦੀ ਮਾਇਆ ਨੂੰ ਮਨ ਚ ਤੋਲਦਾ ਰਹਿੰਦਾ, ਹਾਰਦਾ ਰਹਿੰਦਾ ਕਿ ਮੈਨੂੰ ਇੰਨੀ ਮਿਲ ਜਾਊਗੀ, ਐਸਾ ਵਿਗੜਿਆ ਹੋਇਆ ਜੀਵਨ ਹੈ। ਭਾਈ ਮੁੱਖ ਜਨਮ ਬਗੋਇਆ, ਫਿਰ ਭਾਈ ਮੁਖੀ ਜਿਹੜਾ ਜਨਮ ਸੀ ਇਹ ਭੱਜ ਕੇ ਵਾਹਿਗੁਰੂ ਵੱਲੋਂ ਬੇਮੁੱਖ ਹੋ ਕੇ ਤਾਂ ਆਪਦੇ ਜਨਮ ਨੂੰ ਗਵਾ ਲਿਆ ਹੈ, ਭੱਜ ਦੇ ਭੋਗਣ ਵਿੱਚ ਤੇ ਮੂੰਹ ਦੇ ਖਾਣ ਵਿੱਚ ਆਪਦੇ ਜਨਮ ਨੂੰ ਗਵਾ ਸਕਿਆ। ਇਸ ਪ੍ਰਕਾਰ ਪਰਮੇਸ਼ੁਰ ਵੱਲੋਂ ਮੁਖੀ ਵੱਲੋਂ ਭੱਜ ਕੇ ਭਗੌੜਾ ਹੋ ਕੇ ਜਨਮ ਆਪਦਾ ਗਵਾ ਲਿਆ ਹੈ। ਫਿਰ ਪੜੋ ਹੋ ਤੋ ਅਗਰ ਮਰਦ ਮਾਇਆ ਮਨ ਤੋਲੇ, ਉਹ ਹੋਰ ਹੀ ਮਰਦ ਹਨਗੇ, ਉਹ ਸੰਤ ਮਹਾਤਮਾ ਮਰਦ ਹਨਗੇ ਜਿਹੜੇ ਮਾਇਆ ਨੂੰ ਮਿੱਥਿਆ ਜਾਣ ਕੇ ਮਨ ਤੋਲਦੇ ਆ, ਵਿਚਾਰਦੇ ਹਨ, ਝੁੱਠੀ ਸਮਝਦੇ ਹਨ। ਭੱਜ ਮੁੱਖ ਜਨਮ ਜਿਹੜੇ ਭੱਜ ਕਰਕੇ ਮੁਖੀ ਪਰਮੇਸ਼ੁਰ ਵੱਲੋਂ ਆਪਦੇ ਜਨਮ ਨੂੰ ਇੰਦਰੀਆਂ ਦੇ ਭੋਗ ਵਿੱਚ ਤੇ ਮੂੰਹ ਦੇ ਖਾਣ ਵਿੱਚ ਜਨਮ ਬਗੋਲਿਆ ਗਵਾ ਲਿਆ ਹੈ। ਕੁੰਡਰ ਸੁਣ ਲੈ ਕੀ ਹਾਲ ਤੇ, ਕਹਿੰਦੇ ਕੁੰਡਰ ਕੇਸ ਕੁਸਮ ਤੇ ਢੋਲੇ, ਕੁੰਡਰ ਕੁਸਮ ਜਿਸ ਪ੍ਰਕਾਰ ਚਿੱਟਾ ਕਵਲ ਹੁੰਦਾ ਸਾਧ ਸੰਗਤ ਜੀ, ਕੁੰਡਰ ਨਾਮ ਕਵਲ ਦਾ ਹੈ, ਚਿੱਟੇ ਕਵਲ ਦੇ ਨਾਲੋਂ ਢੋਲੇ ਜਿਹੜੇ ਚਿੱਟੇ ਕੇਸ ਆ ਗਏ, ਚਿੱਟਾ ਕਵਲ ਜਿਹੜਾ ਹੁੰਦਾ ਹੈ ਉਸ ਕਵਲ ਤੋਂ ਫੁੱਲ ਤੋਂ ਧੌਲੇ ਚਿੱਟੇ ਆ ਗਏ, ਵਾਲ ਚਿੱਟੇ ਕਵਲ ਨਾਲ ਵੀ ਹੋ ਗਏ, ਚਿੱਟੇ ਕਵਲ ਨਾਲ ਕੀ ਬਾਣੀ, ਅਤੇ ਇੰਨੀ ਆਵਾਜ਼ ਛੋਟੀ ਹੋ ਗਈ, ਸੱਤਵੇਂ ਪਤਾਲ ਜਿਵੇਂ ਕੋਈ ਆਦਮੀ ਬੋਲਦਾ ਹੁੰਦਾ ਨਾ, ਆਵਾਜ਼ ਨੀ ਨਿਕਲਦੀ, ਐ ਉੱਥੇ ਬੈਠਾ ਥੋੜਾ ਥੋੜਾ ਐਵੇਂ ਆਵਾਜ਼ ਹੀ ਬਣਦੀ ਹੈ, ਨਿਕਲਦੀ ਹੈ, ਜਾਣੀ ਸੱਤਵੇਂ ਪਤਾਲ ਚ ਬੋਲਣ ਦਾ ਇੰਨੀ ਨਿੱਕੀ ਬਰੀਕ ਆਵਾਜ਼ ਰਹੇਗੀ, ਫੇਰ ਵੀ ਅਜੇ ਪਦਾਰਥਾਂ ਦੀ ਇੱਛਾ ਨੀ ਛੱਡਦਾ। ਇਸੇ ਪ੍ਰਕਾਰ ਕੁੰਡਰ ਕੇਸ ਕੁਸਮ ਤੇ ਢੋਲੇ, ਕੁੰਡਰ ਕੇਸ ਕੁਸਮ ਚਿੱਟੇ ਕਵਲ ਦੇ ਫੁੱਲ ਨਾਲੋਂ ਢੋਲੇ ਕੇਸ ਚਿੱਟੇ ਹੋ ਗਏ, ਸੱਤ ਪਾਤਾਲ ਕੀ ਬਾਣੀ, ਅਤੇ ਅਜੇ ਵੀ ਬਾਣੀ ਇਹ ਬੋਲੋ, ਸੱਤਾਂ ਪਤਾਲਾਂ ਦੀ ਮਾਇਆ ਮੈਂ ਕੱਢ ਲਿਆ ਵਾ, ਇਹ ਮੈਂ ਛੱਡਾਂ ਨਾ ਮੇਰੇ ਕੋਲ ਆ ਜਾਵੇ, ਐਡੀਆਂ ਲਾਲਚ ਦੀਆਂ ਗੱਲਾਂ ਕਰਦਾ ਹੈ। ਲੋਚਨ ਸ਼ਰਮ ਹੈ ਬੁੱਧ ਬਲ ਨਾਥੀ, ਲੋਚਨਾਂ ਵਿੱਚੋਂ ਸਰ ਸੰਗਤ ਜੀ ਉਸ ਵੇਲੇ ਪਾਣੀ ਸਰਮਣ ਲੱਗ ਗਿਆ ਹੈ, ਚੌਲਾ ਚੌਲਾ ਦਿਸਣ ਲੱਗ ਗਿਆ ਹੈ, ਬੁੱਧੀ ਜਿਹੜੀ ਹੈ ਉਹ ਕੋਈ ਚੇਤੇ ਪਦਾਰਥ ਕਰੇ ਤਾਂ ਭੁੱਲ ਜਾਂਦਾ, ਚੇਤੇ ਨਹੀਂ ਰਹਿੰਦਾ, ਬੁੱਧੀ ਦਾ ਬਲ, ਸਰੀਰ ਦਾ ਬਲ, ਇੰਦਰੀਆਂ ਦਾ ਬਲ ਸਭ ਨੱਚ ਗਿਆ ਹੈ, ਪਰ ਅਜੇ ਵਾਸ਼ਨਾ ਨਹੀਂ ਸਕੇ, ਉਹ ਜਿਹੜੇ ਵਿਸ਼ੇ ਭੋਗੇ ਉਹਨਾਂ ਦੀ ਕਾਮਨਾ ਨਾ ਜਿਹੜੀ ਇਹ ਬੁੱਢੇ ਹੋਏ ਨੂੰ ਮਧਾਣੀ ਵੀ ਨਹੀਂ ਆਈ ਪੈ ਕੇ, ਜਿਵੇਂ ਮਧਾਣੀ ਦੁੱਧ ਨੂੰ ਰਿੜਕਦੀ ਹੈ, ਇਹਦੇ ਚਿੱਤ ਨੂੰ ਉਹ ਜਿਹੜੀਆਂ ਵਾਸ਼ਨਾ ਹੈ ਭੋਗਿਆ ਭੋਗ ਭੋਗਿਆਂ ਦੀਆਂ, ਇੰਦਰੀਏ ਸਫਲ ਹੋ ਚੁੱਕੇ ਹੈ, ਕੋਈ ਕਾਰਜ ਨਹੀਂ ਕਰ ਸਕਦਾ, ਉਹ ਕਾਮਨਾ ਜਿਹੜੀਆਂ ਮਧਾਣੀਆਂ ਵਾਂਗੂ ਚਿੱਤ ਨੂੰ ਰਿੜਕਦੀਆਂ, ਅਜੇ ਚਾਹੁੰਦਾ ਹੈ ਕਿ ਮੈਨੂੰ ਉਹ ਭੋਗ ਪ੍ਰਾਪਤ ਹੋਣ, ਕਿਉਂ ਮਧਾਣੀ ਵਾਂਗੂ ਰਿੜਕਿਆ ਜਾਂਦਾ ਹੈ। ਇਸ ਪ੍ਰਕਾਰ ਜਿਵੇਂ ਕਿ ਸਰੀਰ ਕਮਜ਼ੋਰ ਹੁੰਦਾ ਉਵੇਂ ਵਾਸ਼ਨਾ ਵਾਲੀਆਂ ਵੱਧਦੀਆਂ ਭੋਗਾਂ ਦੇ ਭੋਗਣ ਦੀਆਂ, ਇਹ ਮਧਾਣੀਆਂ ਵਾਂਗੂ ਰੁੜਕੀ ਦੀਆਂ ਹਨ, ਇਸ ਦੇ ਚਿੱਤ ਦੇ ਟਾਈਮ ਐਸੀਆਂ ਕਾਮਨਾ ਇਹਦੇ ਅੰਦਰ ਫੁਰਦੀਆਂ ਭੈੜੀਆਂ ਵਿਕਾਰ ਹੁੰਦੀਆਂ, ਵਾਸ਼ਨਾ ਕਰਕੇ ਮਹਾਰਾਜ ਕਹਿੰਦੇ ਜਿਹੜੀ ਬੁੱਧ ਹੈ ਇਹ ਪਾਲਸ ਵਿੱਚ ਕੀ ਹੁੰਦੀ ਹੈ, ਸਾਉਣ ਭਾਦੋਂ ਦੀ, ਸਾਉਣ ਭਾਦੋਂ ਦੇ ਵਿੱਚ ਬੱਦਲ ਆਉਂਦੇ ਹੈ, ਨੀਲੀਆਂ ਆਉਂਦੀਆਂ ਤੇ ਕਾਲੀ ਵਿੱਚ ਹੁੰਦੀ ਹੈ, ਇਸੇ ਪ੍ਰਕਾਰ ਉਸ ਵਾਸ਼ਨਾ ਕਰਕੇ ਜਿਹੜੀ ਬੁੱਧ ਸੀ ਪਾਵੇ ਸਾਉਣ ਭਾਦੋਂ ਦੀ ਰੁੱਧੀ ਨਹੀਂ ਆਈ,
ਜਿੱਥੇ ਮੋਹ ਰੂਪੀ ਬੱਦਲ ਆਉਂਦੇ ਹੈ, ਪਦਾਰਥਾਂ ਰੂਪੀ ਪਾਣੀ ਪੈਂਦਾ ਹੈ, ਅਗਿਆਨ ਰੂਪੀ ਨੇਹਰੀਆਂ ਆਉਂਦੀਆਂ ਹਨ, ਇਹ ਕਾਲੀ ਮੱਤ ਹੋ ਗਈ। ਇਹਦਾ ਮਤਲਬ ਹੈ ਪਾਸ ਵਿੱਚੋਂ ਕਾਲੀ ਰੁਕ ਲੈਣੀ, ਉਹ ਬੁੱਧ ਜਿਹੜੀ ਹੈ ਕਾਲੀ ਹੋ ਗਈ ਹੈ, ਵਿਸ਼ੇਸ਼ ਦੀ ਇੱਛਾ ਵਾਲੀ। ਬਾਇਆ ਕਮਲ ਕੁਮਲਾਣਾ, ਸਰੀਰ ਜਿਹੜਾ ਕਮਲ ਵਾਂਗੂ ਜਵਾਨੀ ਚ ਖਿੜਿਆ ਹੁੰਦਾ ਸੀ ਤੇ ਉਹ ਕਮਲਾ ਆ ਗਿਆ, ਜਿਹੜੀਆਂ ਪੈ ਗਈਆਂ ਸੁੱਕੀ ਮੂਲੀ ਦੀ ਐਸੀ ਬੇਰੀ ਹਾਲਤ ਹੋ ਗਈ ਹੈ। ਫਿਰ ਵੀ ਅਜੇ ਇਹਨੂੰ ਘਰ ਦੇ ਕਹਿੰਦੇ ਹੋਇਆ ਉਤਰਿਆ, ਹੁਣ ਤਾਂ ਆਪਾਂ ਛੱਡ ਦੇ, ਇਹ ਮਾਤ ਲੋਕ ਚ ਆਇਆ ਹੋਇਆ, ਮਰ ਜਾਣਾ ਤੇ ਦੁਨੀਆਂ ਤੋਂ, ਫਿਰ ਵੀ ਉਤਰਾ ਪੁਣਾ ਨੀ ਛੱਡਦਾ, ਪਰਾਏ ਘਰਾਂ ਨੂੰ ਪੱਕਦਾ ਰਹਿੰਦਾ, ਪਰਾਈ ਮਾਇਆ ਨੂੰ ਚਾਹੁੰਦਾ ਰਹਿੰਦਾ, ਕਹਿੰਦਾ ਸਾਰਿਆਂ ਦੀ ਮਾਇਆ ਨਾ ਸੋ ਕੇ ਮੇਰੇ ਆ ਗਏ। ਇਸ ਪ੍ਰਕਾਰ ਉਤਰੇ ਪੁਣੇ ਕੰਮ ਕਰਦਾ ਭਗਤ ਜੀ, ਕਹਿੰਦੇ ਹੁਣ ਤਾਂ ਉਤਰਿਆ ਛੱਡ ਦੇ, ਤੇ ਮਾਤ ਲੋਕ ਵਿੱਚ ਤੂੰ ਆਇਆ, ਇੱਥੇ ਮਾਰੀ ਜਾਣਾ ਹੈ, ਕਿਉਂ ਤੂੰ ਇਸ ਪਾਸੇ ਲੱਗਾ ਹੋਇਆ ਹੈ। ਫਿਰ ਪੜ ਅਵਗਤ ਬਾਣ ਛੋੜ ਮ੍ਰਿਤ ਮੰਡਲ, ਅਵਗਤ ਜੋ ਵਿਆਪਕ ਰੂਪ, ਅਵਗਤ ਜੋ ਪ੍ਰਾਪਤ ਰੂਪ ਪਰਮੇਸ਼ਵਰ ਹੈ, ਅਵਗਤ ਆ ਵਿਸ਼ੇਸ਼ ਕਰਕੇ ਗਿਆਨ ਸਰੂਪ ਜੋ ਪਰਮੇਸ਼ਵਰ ਹੈ, ਉਹ ਵਿਅਕਤੀ ਤੋਂ ਰਹਿ ਜਿਹੜਾ ਪਰਮੇਸ਼ਵਰ ਹੈ, ਉਹਦੀ ਬਾਣੀ ਚ ਛੱਡੀ ਬੈਠਾ, ਉਹਦੀ ਬਾਣੀ ਨੂੰ ਕਿਉਂ ਨੀ ਜਪਦਾ, ਮਾਤ ਲੋਕ ਮੰਡਲ ਚ ਆਇਆ ਤਾਂ ਮਾਰੀ ਜਾਣਾ ਹੈ। ਮਗਰੋਂ ਪਛਤਾਵ ਕਰੇਗਾ, ਉਹਨੂੰ ਕੀ ਬਣਨਾ ਤੇਰਾ ਪਛਤਾਏ ਹੋਏ ਤੋਂ। ਪੋਤਿਆਂ ਦੀਆਂ ਪੜੋਤਿਆਂ ਦੀਆਂ ਦੇਹਾਂ ਜਿਹੜੇ ਕੋਲੇ ਆਉਂਦੀਆਂ, ਉਹਨਾਂ ਨੂੰ ਵੇਖ ਕੇ ਆਵਾਜ਼ ਤਾਂ ਨਿਕਲਣੀ, ਦੰਦ ਮੂੰਹ ਚ ਹੈ ਨੀ, ਆਵਾਜ਼ ਬਲਗਮ ਦੀ ਖੜੀ ਹੋਈ ਹੈ, ਉਹ ਨਿੱਕੀਆਂ ਨਿੱਕੀਆਂ ਦੇਹਾਂ ਨੂੰ ਵੇਖ ਕੇ ਕੀ ਨਿਕਲਦੀ, ਆ ਮੇਰੇ ਪੋਤੇ ਆ ਗਏ, ਆ ਮੇਰੇ ਪੜੋਤੇ ਆ ਗਏ, ਉਹ ਧੱਕਾ ਦੇ ਕੇ ਛਿੱਟ ਜਾਂਦੇ ਆ, ਫਿਰ ਰਗੜਾਂ ਵੱਜ ਜਾਂਦੀਆਂ, ਗਾਲਾਂ ਕੱਢਦਾ ਹੈ, ਤੇ ਕੋਈ ਫਕੀਰ ਸੀ ਫਿਰਦਾ ਤੁਰਿਆ, ਕਹਿੰਦੇ ਬਾਬਾ ਚੱਲ ਤੈਨੂੰ ਧਰਮ ਸਾਹ ਚ ਬਿਠਾ ਲਈਏ, ਕਹਿੰਦਾ ਉਹ ਆਪ ਦਾ ਜਿਹਨੇ ਮੈਨੂੰ ਵੀ ਜਾਣਨਾ ਚਾਹੁੰਦੇ, ਅੱਗੇ ਧੱਕੇ ਚੋਂ ਖਾਨੇ ਪੋਤਿਆਂ ਪੜੋਤਿਆਂ ਦੇ, ਕਹਿੰਦੇ ਮੇਰੇ ਹੈ, ਮੈਨੂੰ ਕੁੱਟਣ ਮਾਰਨ, ਮੈਂ ਇਹਨਾਂ ਨੂੰ ਕਿਉਂ ਛੱਡ ਜਾਵਾਂ। ਇਸ ਪ੍ਰਕਾਰ ਦੀ ਹਾਲਤ ਹੋਈ ਹੈ, ਫਿਰ ਵੀ ਨਰਾਦਰੀ ਸਹਾਰ ਕੇ ਉਹਨਾਂ ਨੂੰ ਛੱਡ ਨਹੀਂ ਸਕਦਾ। ਨਿਗਤੀ ਨੇਮ ਛੇੜ ਕਰਕੇ ਕੁੱਤੀ ਕੁੱਬੜ ਕੁੱਬੀ ਹੋ ਗਈ, ਅੱਗੇ ਕੁੜ ਗਈ, ਅੱਗੇ ਬਿਰਧ ਅਵਸਥਾ ਚ ਕਮਰ ਵਿੱਚ ਜਿਹੜੀ ਹੈ ਉਹ ਸਿੱਧਾ ਨੀ ਖੜਿਆ ਜਾਂਦਾ, ਕਮਰ ਦੇ ਨਾਲ ਕੁੱਬਾ ਹੋ ਗਿਆ, ਇਸੇ ਤਰ੍ਹਾਂ ਜਿਵੇਂ ਕੁੱਬਾ ਪੁਰਸ਼ ਹੁੰਦਾ, ਇਸ ਪ੍ਰਕਾਰ ਦੀ ਦੇਹ ਕੁੜਦੀ ਹੈ। ਵਿਸ਼ੇਸ਼ ਕਰਕੇ ਜੇ ਕੋਈ ਦੇਖ ਲਵੇ ਨੇੜੇ ਮਾਰੀ ਜੀ ਧੁਨੀ ਦੀ ਆਵਾਜ਼ ਨਿਕਲਦੀ ਹੈ, ਸਮਝ ਲੈ ਨੀ ਅੱਖਰ ਵੀ ਕੀ ਕਹਿੰਦਾ, ਇੰਨਾ ਆਵਾਜ਼ ਬਰੀਕ ਹੋ ਗਈ ਹੈ ਬਿਰਧ ਅਵਸਥਾ ਚ। ਮਾਨ ਕਰਦਾ, ਮਾਨ ਕਰਦਾ ਮੇਰੇ ਪੋਤੇ ਪੜੋਤੇ ਕੀ ਹੋ ਗਿਆ, ਅਜੇ ਬੁਝਦਾ ਨੀ, ਉਹਨਾਂ ਦਾ ਮਾਨ ਕਰਦਾ, ਧੱਕੇ ਦੇ ਜਾਂਦੇ ਆ, ਕਹਿੰਦੇ ਕਿੱਥੇ ਹਟਾਉਂਦਾ ਵਾ, ਬਾਹਰ ਬੈਠਾ ਵਾ, ਅੰਦਰ ਨੂੰ ਝੁੰਡ ਕਹਿੰਦੇ ਪੈਂਦੇ ਆ, ਕਿਉਂ ਅਜੇ ਮਾਨ ਕਰਦਾ ਸਮਝਦਾ ਨੀ। ਲਾਲਚ ਕਰੇ ਜੀਵਨ ਪਦ ਕਾਰਨ, ਅਜੇ ਵੀ ਜੀਵਨ ਪਦ ਜੀ ਦੇ ਕਾਰਨ ਵਾਸਤੇ ਕਹਿੰਦਾ, ਮੁੰਡਿਓ ਮੈਨੂੰ ਨਾਸਤਾ ਲਾ ਦਿਓ, ਮੇਰੇ ਤੰਜੀਰੀ ਲਾ ਦਿਓ, ਜਿਵੇਂ ਕੋਈ ਚੀਜ਼ ਜਿਉਂਦਾ ਨੂੰ ਤੁਹਾਡੇ ਸਿਰ ਦਾ ਛਤਰ ਹੈ, ਇਸ ਕਰਕੇ ਅਜੇ ਵੀ ਲਾਲਚ ਕਰਦਾ, ਜਿਹੜੀ ਜਵਾਨੀ ਦਾ ਰਸਤਾ ਸੀ ਸਾਰੇ ਉਹ ਗਵਾ ਬੈਠਾ ਭੋਗਾਂ ਵਿੱਚ, ਹੁਣ ਨਫਾਸ ਤੇ ਰਲਾ ਕੇ ਖਾਣਾ ਚਾਹੁੰਦਾ, ਲਾਲਚ ਕਰਦਾ ਜੀਵਨ ਦੀ ਪਦਵੀ ਵਾਸਤੇ, ਅੱਖਾਂ ਹੋ ਗਈਆਂ, ਅੱਖਾਂ ਚ ਕੋਈ ਸੂਝਾ ਦਿਸਦਾ ਨੀ, ਨਿਗਾਹ ਨੀ ਆਉਂਦੀ, ਹਾਕਾ ਤੇਜ ਉੱਡਿਆ ਮਨ ਪੰਛ। ਇਸ ਪ੍ਰਕਾਰ ਦੀ ਹਾਲਤ ਜਿਨ੍ਹਾਂ ਦੀ ਸਾਸ ਜੀ ਸਾਰੀ ਜ਼ਿੰਦਗੀ ਗੁਜ਼ਰੀ ਹੈ, ਉਹ ਦੱਸੋ ਕਿਵੇਂ ਮੁਕਤ ਹੋਣਗੇ। ਫਾਕਾ ਤੇਜ ਜਸਰਾ ਨਹੀਂ ਦਾ ਤੇਜ ਫੱਟ ਗਿਆ, ਜਿਸ ਵੇਲੇ ਸਮਾਪਤ ਹੋ ਗਈ ਅੱਗ ਜਿਹੜੀ ਸੀ ਅੰਨ ਨੂੰ ਹਜ਼ਮ ਕਰਨ ਵਾਲੀ, ਉੱਡਿਆ ਮਨ ਪੰਛੀ, ਪੰਖੀ ਜੀਵ ਆਤਮਾ ਪ੍ਰਾਣਾ ਰੂਪੀ ਘੋੜੇ ਤੇ ਚੜ੍ਹ ਕੇ ਜਦੋਂ ਉਡਾਰੀ ਮਾਰੀ, ਹਰ ਆਂਗਨ ਨਾ ਸੁਖਾਈ, ਉਸ ਵੇਲੇ ਘਰ ਦੀ ਜਿਹੜੀ ਅੰਗਣਾ ਇਸਤਰੀ ਸੀ ਉਹਨੂੰ ਵੀ ਚੰਗਾ ਲੱਗਦਾ, ਭੁਗਤ ਭੂਤ ਕਰ ਪਾਲੀ, ਘਰ ਕੀ ਨਾਰੂ ਰਤਨ ਲਾ ਲਈ, ਉਹ ਤੋਂ ਭੁਗਤ ਭੂਤ ਕਰ ਪਾਲੀ, ਉਹਨਾਂ ਨੂੰ ਚੰਗਾ ਨੀ ਲੱਗਦਾ ਕਿ ਬੁੜਾ ਪਿਆ ਨੂੰ ਲੈ ਚੱਲੋ, ਛੇਤੀ ਖੇਡਾਂ ਚ ਲੈ ਚੱਲੋ, ਕਬਰਾਂ ਚ ਲੈ ਚੱਲੋ, ਇਉਂ ਘਰ ਦੇ ਆਂਗਣ ਵਿਹੜੇ ਚ ਵੀ ਪਿਆ ਨੀ ਸੁਖਾਉਂਦਾ, ਤੇ ਘਰ ਆਂਗਣ ਜਿਹੜਾ ਪਿਆਰੇ ਮੰਨਦੇ ਸੀ ਘਰ ਨੂੰ, ਉਹ ਆਂਗਣ ਵਿਹੜੇ ਚ ਪਿਆ ਉਸ ਨੂੰ ਸੁਖਾਉਂਦਾ ਨੀ ਹੈ। ਦੇਣੀ ਕਹੇ ਸੁਨੇਹਰੇ ਭਾਈ, ਨਾ ਉਮਰ ਗੁਜ਼ਾਰ ਲਈ ਭਗਤ ਦੇਣੀ ਜੀ ਕਹਿੰਦੇ ਸੀ, ਛੇ ਅਵਸਥਾ ਹੀ ਦੱਸੀਆਂ, ਛੇ ਭਗਤ ਜੀ ਉਹਨਾਂ ਚਿੱਤ ਲਾ ਕੇ ਸੁਣੋ, ਮਰਨ ਮੁਕਤ ਕੇਲ ਪਾਏ, ਦੱਸੋ ਮਰਨ ਨਾਲ ਕਿਵੇਂ ਮੁਕਤ ਹੋ ਜਾਊਗਾ, ਜਿਹਨੇ ਸਾਰੀ ਜ਼ਿੰਦਗੀ ਆਪਦੀ ਬਰਬਾਦ ਕਰ ਲਈ ਹੈ ਉਹ ਕੋਈ ਮੁਕਤ ਨਹੀਂ ਹੋਵੇਗਾ, ਮੁਕਤ ਕਿਹੜੇ ਪੁਰਖ ਹੈ। ਅਗਲੇ ਸ਼ਬਦ ਚ ਭਗਤ ਰਵਿਦਾਸ ਜੀ ਨੂੰ ਮੁਕਤੀ ਪਾਈ ਹੈ, ਮੁਕਤੀ ਪਾਉਂਦਾ ਕੌਣ ਹੈ, ਗੁਰੂ ਅਰਜਨ ਸਾਹਿਬ ਨੂੰ ਪੁੱਛਿਆ ਤਾਂ ਰਵਿਦਾਸ ਜੀ ਕੋਲੇ ਬੈਠੇ ਸਨ, ਕਿਹਾ ਰਵਿਦਾਸ ਨੂੰ ਸਬਰਚਾਰ, ਹੁਣ ਮੁਕਤੀ ਹੋਣ ਵਾਲਾ ਸ਼ਬਦ ਭਾਈ ਰਵਿਦਾਸ ਜੀ ਤੇ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਕਰਾਉਂਦੇ ਹਨ ਸੁਣੋ।
गुरबाणी कहे सेवक जनमानी, पर तक गुरु निस्तारे। साहिबे कमाल श्री गुरु गोबिंद सिंह जी महाराज वालों चलाई गई दमदमी टकसाल के बारहवें मुखी सचखंड वासी ज्ञानी गुरबचन सिंह जी वालों दसां पातशाहियां दे पावन स्वरूप धन धन श्री गुरु ग्रंथ साहिब जी की बाणी की संपूर्ण लड़ीवार कथा आरंभ होने जा रही है। दरबार साहिब संत ज्ञानी हरनाम सिंह जी खालसा पिंडरांवाले मुखी दमदमी टकसाल जथा पिंडरां महिता अमृतसर।